शहर ग्रावां विच है चौधर दा झगड़ा, धियां मावां विच है चौधर दा झगड़ा, भरावां भरावां विच है चौधर दा झगड़ा, सुगड़ दनावां विच है चौधर दा झगड़ा, बड़ा ही दुख पचामदा चौधर दा झगड़ा, दिनों दिन वधदा जामदा चौधर दा झगड़ा, पार्टियां विचों कढ़ावदा चौधर दा झगड़ा, पार्टियां विचों कढ़ावदा चौधर दा झगड़ा, ते कुर्सियां भी दवाऊंदा चौधर दा झगड़ा, कुर्सियां भी दवाऊंदा चौधर दा झगड़ा। चौधर दे झगड़े की गल कर दी इन्हां लाइनां नाल मैं हाजिर हाँ जी जगतार सिंह जग्गी। सब तो पहला जस पंजाबी देखने वाले ते पंजाबी मां बोली प्यार करने वाले प्यारे प्यारे पंजाबियों नूं मेरे वालों हमेशा की तरह प्यार भरी सत श्री अकाल नमस्कार आदाब सलाम हैलो है ते नाल दी नाल बहुत बहुत निघा स्वागत अज दे इस लाइव शो दे विच। चौधर की जिवें गल की इन्हां लाइनां दे विच तो ये चौधर का झगड़ा तकरीबन सारे ही होंगे। सो अज का विशा जो चौधर के झगड़े की गल करांगे ये ब्रेक तो हजे मतलब थोड़ी देर बाद करांगे। पहला अज के प्रोग्राम की गल जे करिए सब तो पहला मैं साडे जेडे कि असी कह सकते बहादरी दे पुंच साडे महान योधा बाबा बंदा सिंह जी बहादुर साहब का शहीदी दिहाड़ा तो सो उन्होंने कोटि कोटि प्रणाम करते हैं। उन्होंने असी दिलों सारे याद करते हैं क्योंकि उन्हां दी बहादुरी नूं सारे जानते हैं, उन्हां दी कुरबानी नूं सारे जानते हैं। चार साल का बेटा सी जिहड़ा उन्हां दे सामने जिन्हों कतल किया गया सीगा अजय सिंह। सो बाबा बंदा सिंह बहादुर जी 27 अक्टूबर 1670 नूं रजौरी दे विच पैदा हुए सीगे जी ते 9 जून 1716 नूं उन्होंने शहीदी पाई सी अज दे दिन। इस करके असीं उन्हां नूं याद कर रहे हैं। तुसीं भी कोई इतिहास सांझा करना चाहो तो जरूर अज के प्रोग्राम कर सकते हो, अदरवाइज अपना प्रोग्राम जिमें हों उमें चलता रहेगा जी जिमें अक्सर चलता। तो नाल दी नाल गल करिए एक दो खबर की जी गल करी दी तो वह भी नाल नाल बनती है साढ़े दर्शक पसंद करते हैं। कहिंदे आ भी गुरदासपुर दे विच सनी देओल दे पोस्टर लगे ने और बंदा सोचना सोचता भी सनी देओल दे तो भाई पोस्टर किन्नी देर तो लगते होंगे उन्होंने फिल्मा जदों आदि ने पोस्टर ठां थां लगते हैं भी देखो हुण गदर तो देखो तो फलानी तो देखो बेताब भी इहदे च किहड़ी वड्डी गल है। पर इहदे च वाकई वड्डी गल हैगी है जी कि सनी देओल दे पोस्टर लगे ने गुमशुदा की तलाश के। संसद ने सनी देओल उत्थों तो आए नहीं तो हुण लोगों ने पोस्टर लाते। मैनू घट्टो घट बाकी पंजाब की जो गल छड़ दीए कल्ले गुरदासपुर के लोगों की समझ नहीं आती। पहला तो विनोद खन्ना सी 15 साल उन्होंने वोटा पा पा के जिताई गए, हर साल वोटा पा के जिताते सी। फिर जो 5 साल वोटा वोटा नेड़े आनिया शुरू हो जाती उदो पोस्टर ला देते सके भी गुमशुदा की तलाश है जी कदे आए नहीं अपने इलाके के। फिर 5 साल बाद जिता देंगे सी, फिर 3 साल बाद जिता जाते विनोद खन्ना तो आए ही नहीं तो फिर वो पोस्टर ला देते। ये तो 15 साल उन्होंने चंकी रख्या उन्हें पूरा जिता के तो हूँ सनी देओल भी जिताया तो उन्होंने भाई तुम पहले ही पता भी जेडे एक्टर है उन्होंने कितों गेड़ा मारना कहदे वास्ते गेड़ा मारना उन्होंने वो तो एक सीट जी पक्की होंगी आ बीजेपी की तकरीबन उतों तो वो ऐतकी भी उन्होंने पक्की कर ली आ। सो भाई पहले ही सोच के जिताओ बंदा जिहड़ा कई बार ये कह दें सुनील जाखड़ मेरे ख्याल बाहरों आके कहते खड़ा होया सुनील जाखड़ गुरदासपुर तो सनी देओल के खिलाफ खड़ा होया उदो कहिंदे जी इन्हां दा इही सी जी इह बाहरला कैंडीडेट आ बाहरला तो जिहड़ा चुनिया बाहरला वह कड़ा अंदरला जी उदू भी बाहरला तो परले बाहरला एक घर हुंदा बाहरला हुंदा घर परले बाहर हुंदा जिहड़ा दूर हुंदा थोड़ा जिहा तो ये तो उत्थों हैगा। पर फिर भी साडे लोकां नूं सोचना चाहिए वोटां पाउण तों पहलां जदों भी कोई गल हुंदी आ। जे जी बी का कहिंदे जी आह ट्विटर का अकाउंट जिहड़ा वह बंद करता उन्होंने तो 3-4 का होर किया मतलब मुख की गल तो यही है तो ये तो यह सिद्ध हुंदा भी ट्विटर ते यह जिन्ना भी सोशल मीडिया उन्हां दा जरूर कोई ना कोई भारत सरकार दे नाल मोदी साहब दे नाल कोई ना कोई अंदरों गंढ धुप होगी आ ते इस करके जिवें जिवें उह कहिंदे उवें करी जांदे। ते जै जी बी दा अकाउंट जिहड़ा इस करके कीता ब्लॉक जिहड़ा कीता कि वह किसानां दे हक की गल करदा सी वो ट्विटर ते किसानां दे हक की गल करदा सी उहने गाने भी इदां गाए हैगे आ। पर इस तों इह गल हौली हौली कन्ना सिद्धी हुंदी है जिवें कहिंदे भी वट्सएप ने कोर्ट दे विच भी केस कीता जी साडे ते इह धक्के नाल सानूं कंट्रोल करन दी कोशिश कर रहे आ तो हुण इह तों इह लगदा भी किसी ना किसी हद तक सरकार ने सोशल मीडिया नू अपने शिकंजे च लै लिया जिवें कि कानून उहदे शिकंजे च है ते कड़ी CBI उहदे शिकंजे च है जज कोर्टां सारियां उहदे शिकंजे च ने ते इत्थों लगदा सोशल मीडिया भी एक बारी उन्होंने अपने शिकंजे दे विच लै लिया।
चलो जी थोड़े जे सवाल पढ़ लें थोड़े जे आते होंगे माड़े मोटे जिदा भी गलबात होंगी शुगल मिलने वास्ते भी थोड़ा बहुत सवाल पहला है जी सोनिया शर्मा सलमा तो कैलीफोर्निया तो है एक कहते जी पंजाबियों विच लत्तां खिच्चण की आदत बहुत हुंदी सी की हुण लत्तां खिच्चण की आदत घट गई है या खत्म हो गई है इहदा हुण की जवाब देवां जी जिहड़ी आदतां कहिंदे वारशाह ना आदतां जांदियां ने ते भावें कट्टीए पौड़ियां पौड़ियां जी ते जिहड़ी लत्तां खिच्चण की आदत जी जिहड़ी सानूं हुण विरसे दे विच ही मिली आ ਉਹ ਤਾਂ ਨਾਲ ਹੀ ਜਾਊ ਹੁਣ ਉਹ ਤਾਂ ਨਹੀਂ ਜਾ ਸਕਦੀ ਊਂ ਇਉਂ ਲੱਗਦਾ ਕਿਤੇ ਕਿਤੇ ਵੀ ਕੁਝ ਕੁ ਲੋਕ ਸਿਆਣੇ ਹੋ ਗਏ ਆ ਅਤੇ ਉਹਨਾਂ ਨੂੰ ਬਾਹਲੀ ਫਰਕ ਨਹੀਂ ਹੈਗੇ ਲੱਤਾਂ ਲੁੱਤਾਂ ਖਿੱਚਣ ਦੀ ਉਹ ਲੱਤਾਂ ਖਿੱਚਦੇ ਨਹੀਂ ਹੈਗੇ ਉਹ ਲੱਤਾਂ ਤੋੜਦੇ ਹੀ ਆ ਤਾਂ ਕਿ ਬੰਦਾ ਤਾਹਾਂ ਨੂੰ ਚੜ੍ਹਨ ਦੀ ਬਜਾਏ ਤੁਰ ਵੀ ਨਾ ਸਕੇ ਇਹ ਸਾਡੀ ਫਿਤਰਤ ਜਿਹੜੀ ਹੈਗੀ ਆ ਇਹਦਾ ਅਸੀਂ ਇਹਦਾ ਕੋਈ ਮੇਰੇ ਖਿਆਲ ਹੱਲ ਨਹੀਂ ਹੈਗਾ ਇਹ ਕਿਸਮ ਦੀ ਵੱਖਰੀ ਤਰ੍ਹਾਂ ਦੀ ਕੋਈ ਰੱਬ ਨੇ ਫਿੱਟ ਕੀਤਾ ਸਾਡੇ ਵਿੱਚ ਕੋਈ ਪੁਰਜਾ ਫਿੱਟ ਕੀਤਾ ਛੋਟਾ ਜਿਹਾ ਵੀ ਪਤਾ ਨਹੀਂ ਕਿਉਂ ਪਤਾ ਨਹੀਂ ਕਿਉਂ ਉਨੇ ਸੁਖੀ ਅਸੀਂ ਆਪਣੇ ਸੁੱਖਾਂ ਤੋਂ ਨਹੀਂ ਹੁੰਦੇ ਜਿੰਨੇ ਸੁਖੀ ਗਵਾਂਢੀ ਦੇ ਦੁੱਖ ਤੋਂ ਜਾਂ ਕਿਸੇ ਰਿਸ਼ਤੇਦਾਰ ਦੇ ਦੁੱਖ ਤੋਂ ਉਨੇ ਦੁਖੀ ਆਪਣੇ ਦੁੱਖਾਂ ਤੋਂ ਨਹੀਂ ਹੁੰਦੇ ਜਿੰਨੇ ਦੁਖੀ ਅਸੀਂ ਗਵਾਂਢੀ ਦੇ ਸੁੱਖ ਤੋਂ ਜਾਂ ਆਪਣੇ ਰਿਸ਼ਤੇਦਾਰ ਦੇ ਸੁੱਖ ਤੋਂ ਹੁੰਦੇ ਹਾਂ ਇਹ ਕੁਦਰਤੀ ਚੀਜ਼ ਹੈਗੀ ਆ ਵੈਸੇ ਵੀ ਇਹ ਕਹਿੰਦੇ ਵੀ ਕਿਸੇ ਪੁੱਛਿਆ ਕਿਸੇ ਨੇ ਕੋਈ ਰਾਤ ਨੂੰ ਜਿੱਦਾਂ ਕਹਿੰਦੇ ਨਹੀਂ ਹੁੰਦੇ ਆਪਾਂ ਕਹਾਣੀਆਂ ਸੁਣਦੇ ਹੁੰਦੇ ਵੀ ਉਹਨੇ ਦੀਵਾ ਰਗੜੀ ਗਿਆ ਵਿੱਚੋਂ ਵਾਲਾ ਦੀ ਨਿਕਲਿਆ ਉਹਨੂੰ ਕਹਿੰਦਾ ਹਾ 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 ਮੰਗੋ ਮੇਰੇ ਆਕਾ ਕਿਆ ਮੰਗਦੇ ਹੋ ਅਤੇ ਇੱਦਾਂ ਹੀ ਕਿਸੇ ਬੰਦੇ ਨੂੰ ਕੋਈ ਵਾਹਵਾ ਭਗਤੀ ਭੁਗਤੀ ਕਰਦਾ ਹੋਣਾ ਅਤੇ ਭਗਤੀ ਵਾਲੇ ਵੀ ਕਈ ਤਾਂ ਹੈਗੇ ਸੱਚੇ ਜਿਹੜੇ ਭਗਤੀ ਕਰਦੇ ਨੇ ਅਤੇ ਕਈ ਜਿਹੜੇ ਮੇਰੇ ਵਰਗੇ ਭਗਤੀ ਉੱਤੋਂ ਉੱਤੋਂ ਕਰਨ ਦਿਖਾਵੇ ਵਾਲੀ ਤਾਂ ਉਹ ਇਹੋ ਜਿਹੇ ਬੰਦੇ ਦੀ ਗੱਲ ਹੈਗੀ ਆ ਭਗਤੀ ਤੋਂ ਖੁਸ਼ ਹੋ ਕੇ ਕਹਿੰਦੇ ਜੀ ਉਹਦੇ ਕੋਲ ਵੀ ਦੇਵਤਾ ਪ੍ਰਗਟ ਹੋ ਗਿਆ ਉਹ ਕਹਿੰਦੇ ਮੰਗ ਕੀ ਮੰਗਦਾ ਕਹਿੰਦਾ ਜੀ ਅੱਛਾ ਹਾਂ ਕਹਿੰਦਾ ਮੰਗ ਕੀ ਮੰਗਦਾ ਕਹਿੰਦਾ ਜੀ ਛੱਡੋ ਪਰੇ ਥੋੜ੍ਹਾ ਜਿਹਾ ਪਹਿਲਾਂ ਕਿਹਾ ਜਿਵੇਂ ਹੁੰਦਾ ਲੱਕੜ ਹਰੇ ਵਾਲੀ ਕਹਾਣੀ ਹੁੰਦੀ ਜਿਵੇਂ ਅਤੇ ਉਹ ਕਹਿੰਦਾ ਮੰਗ ਕੀ ਮੰਗਦਾ ਅਤੇ ਪਰ ਸ਼ਰਤ ਇਹ ਹੈ ਵੀ ਤੂੰ ਜੋ ਮੰਗੇਗਾ ਤੇਰੇ ਗਵਾਂਢੀ ਨੂੰ ਉਦੋਂ ਦੁੱਗਣਾ ਮਿਲਣਾ ਕਹਿੰਦਾ ਜੀ ਅੱਛਾ ਜੀ ਜੇ ਮੈਂ ਕਰੋੜ ਰੁਪਈਆ ਮੰਗੂ ਤਾਂ ਗਵਾਂਢੀ ਨੂੰ 2 ਕਰੋੜ ਉਹ ਕਹਿੰਦਾ ਹਾਂ ਜੇ ਮੈਂ ਕਹਿੰਦਾ ਕੋਠੀ 1 ਮੰਗੂ ਤਾਂ ਗਵਾਂਢੀ ਨੂੰ 2 ਮਿਲ ਜਾਣੀਆਂ ਦੇਵਤਾ ਕਹਿੰਦਾ ਹਾਂ ਅਤੇ ਜੇ ਮੈਂ ਕਾਰਾਂ ਮੰਗਾਂ ਤਾਂ ਗਵਾਂਢੀ ਨੂੰ 2 ਕਾਰਾਂ ਉਹ ਕਹਿੰਦਾ ਜੀ ਹਾਂ ਉਹ ਤਾਂ ਇੱਕੋ ਹੀ ਗੱਲ ਆ ਕੁਛ ਵੀ ਮੰਗੇ ਗਵਾਂਢੀ ਨੂੰ 2 ਮਿਲ ਜਾਣੇ ਬਾਬਾ ਸੋਚ ਸੋਚ ਕੇ ਕਹਿੰਦਾ ਦੇਵਤਾ ਜੀ ਇੱਦਾਂ ਕਰੋ ਫਿਰ ਮੰਗਣਾ ਮੰਗਾਉਣਾ ਤਾਂ ਕੀ ਹੈ ਤੁਸੀਂ ਨਾ ਮੈਨੂੰ ਕਾਣਾ ਕਰ ਦਿਓ ਇੱਕ ਅੱਖ ਤੋਂ ਸਮਝ ਗਏ ਹੁਣੇ ਬਾਕੀ ਦਰਸ਼ਕ ਮੈਂ ਕਾੜਾ ਹੋਊ ਗੁਆਂਢੀ ਅੰਨਾ ਹੋਊ ਜਮਾਂ ਸੋ ਅਸੀਂ ਆਪਣੇ ਸੁੱਖ ਲੈਣ ਦੀ ਬਜਾਏ ਆਪਣੇ ਸੁੱਖ ਲੈਣ ਦੀ ਬਜਾਏ ਗਵਾਂਢੀਆਂ ਦੇ ਦੁੱਖ ਜਿਹੜੇ ਆ ਉਹ ਜ਼ਿਆਦਾ ਲੈ ਕੇ ਖੁਸ਼ ਹਾਂ ਇੱਕ ਅੰਕੜੇ ਆਏ ਸੀ ਸਰਵੇ ਆਇਆ ਸੀ ਪਾਕਿਸਤਾਨ ਦਾ ਪਾਕਿਸਤਾਨ ਦੇ ਵਿੱਚ ਜ਼ਿਆਦਾ ਨੇ ਹੱਥ ਦੇਖਣ ਵਾਲੇ ਪੁੱਛਾਂ ਕਰਨ ਵਾਲੇ ਇਲਮ ਵਾਲੇ ਕਾਲੇ ਇਲਮ ਵਾਲੇ ਜ਼ਿਆਦਾ ਨੇ ਇਹ ਸਰਵੇ ਆਇਆ ਸੀਗਾ ਜੀ ਉਹ ਕਹਿੰਦੇ ਵੀ ਜੇ ਲੋਕ ਜਿਹੜੇ ਸਾਡੇ ਕੋਲ ਆਉਂਦੇ ਆ ਉਪਾਅ ਕਰਾਉਣ ਕੋਈ ਪੁੱਛਾਂ ਲੈਣ ਕੋਈ ਕੁਛ ਕਰਨ ਆਉਂਦੇ ਨੇ 80% ਲੋਕ ਉਹ ਹੁੰਦੇ ਨੇ ਜੋ ਆਪਣੇ ਫਾਇਦੇ ਵਾਸਤੇ ਨਹੀਂ ਆਉਂਦੇ 80% ਲੋਕ ਉਹ ਆਉਂਦੇ ਆ ਜਿਹੜੇ ਆਪਣੇ ਫਾਇਦੇ ਵਾਸਤੇ ਨਹੀਂ ਕਿਸੇ ਹੋਰ ਦਾ ਨੁਕਸਾਨ ਕਰਨ ਵਾਸਤੇ ਆਉਂਦੇ ਨੇ ਬਾਬਾ ਜੀ ਪੈਸੇ ਦੱਸੋ ਕਿੰਨੇ ਲੱਗਣਗੇ ਫਲਾਨੇ ਰਿਸ਼ਤੇਦਾਰ ਦੀ ਮੰਜੀ ਠੋਕਣੀ ਉਹਨੇ ਨਵਾਂ ਬਿਜ਼ਨਸ ਖੋਲਿਆ ਉਹ ਚੱਲਣਾ ਨਹੀਂ ਚਾਹੀਦਾ ਦਿਓ ਕਈ ਅਸੀਂ ਜਾ ਕੇ ਉਹਦੇ ਰੱਖੇ ਉਹਨੇ ਫਿਰ ਬਾਬੇ ਵੀ ਫੜਾ ਦਿੰਦੇ ਕੋਈ ਆ ਉਹਦੇ ਨਾ ਘਰ ਦੇ ਕੋਣੇ 'ਚ ਕਿਤੇ ਨਾ ਕਿਤੇ ਰੱਖ ਦਿਓ ਫਿਰ ਬੁੜੀਆਂ ਲੱਭ ਦਿੰਦੇ ਟਾਈਮ ਵੀ ਆ ਸਵਾਹ ਫਲਾਨੇ 'ਚ ਪਾ ਦਿਓ ਜਾ ਕੇ ਅਤੇ ਦੇਖਣ ਵਾਲੀਆਂ ਕਿਤੇ ਦੇਖਣ ਸੁਣਨ ਦੀਆਂ ਗੱਲਾਂ ਨੇ ਸਾਰੀਆਂ ਪੰਜਾਬ ਦੇ ਵਿੱਚ ਅਤੇ ਸੋ ਇਹ ਚੀਜ਼ਾਂ ਜਿਹੜੀਆਂ ਲੱਤਾਂ ਖਿੱਚਣ ਦੀ ਆਦਤ ਹੈਗੀ ਆ ਮੇਰਾ ਖਿਆਲ ਹੈਗੀ ਉਹ ਕਿਤੇ ਨਹੀਂ ਜਾ ਸਕਦੀ ਵਾਹਵਾ ਅੱਗੇ ਲੰਘੀ ਲੱਤਾਂ ਖਿੱਚਣ ਦੀ ਆਦਤਾਂ ਉਹ ਤਾਂ ਭੱਲੇ ਦਾ ਯੋਗ ਵੀ ਸੀਗਾ ਇੱਕ ਕੈਸਟ ਦੇ ਵਿੱਚ ਹੈ ਤਾਂ ਪੁਰਾਣਾ ਹੀ ਆ ਸਾਰਿਆਂ ਨੂੰ ਯਾਦ ਉਹ ਤਾਂ ਹੋਇਆ ਹੋਇਆ ਵੀ ਉਹ ਕਿਤੇ ਡੱਡੂ ਸੀਗੇ ਰੱਖੇ 5-7 ਜ਼ਾਰਾਂ ਦੇ ਵਿੱਚ ਅਤੇ ਉਹ ਸਭ ਦੇ ਉੱਪਰ ਢੱਕਣ ਲੱਗੇ ਅਤੇ ਇੱਕ ਦੇ ਉੱਪਰ ਢੱਕਣ ਹੀ ਲੱਗਿਆ ਸੀ ਤਾਂ ਉਹ ਕਹਿੰਦੇ ਵੀ ਇਹਨਾਂ ਦੇ ਢੱਕਣ ਲਾਏ ਆ ਉਹ ਕਹਿੰਦੇ ਜੀ ਇਹ ਭੱਜ ਕੇ ਬਾਹਰ ਚਲ ਜਾਂਦੇ ਆ ਅਤੇ ਉਹ ਕਹਿੰਦੇ ਵੀ ਇਹਨਾਂ ਨੂੰ ਜਿਹੜਾ ਇੱਕ ਦੇ ਢੱਕਣ ਨਹੀਂ ਲਾਇਆ ਅਤੇ ਉਹ ਕਿਉਂ ਨਹੀਂ ਲਾਇਆ ਉਹ ਕਹਿੰਦੇ ਜੀ ਇਹ ਇੰਡੀਆ ਦਾ ਜੱਗ ਹੈਗਾ ਇਹ ਪੰਜਾਬ ਦਾ ਯਾਰ ਹੈ ਜਿਹ 'ਚ ਡੱਡੂ ਨੇ ਇੱਕ ਡੱਡੂ ਜੇ ਬਾਹਰ ਨਿਕਲਣ ਦੀ ਵੀ ਕੋਸ਼ਿਸ਼ ਕਰਦਾ ਦੂਜੇ ਲੱਤ ਖਿੱਟ ਕੇ ਫਿਰ ਥੱਲੇ ਬਿਠਾ ਦਿੰਦਾ ਇਸ ਕਰਕੇ ਇਹਨੂੰ ਢੱਕਣ ਦੀ ਲੋੜ ਨਹੀਂ ਹੈਗੀ ਚਲੋ ਐਸੀ ਗੱਲ ਨਹੀਂ ਹੈਗੀ ਲੱਤਾਂ ਸਾਰੇ ਨਹੀਂ ਖਿੱਚਦੇ ਬਹੁਤ ਸਾਰੇ ਬੰਦੇ ਹੈਲਪਫੁਲ ਹੈਗੇ ਨੇ ਬਹੁਤ ਸਾਰੇ ਬੰਦਿਆਂ ਨੇ ਬਹੁਤ ਸਾਰੇ ਬੰਦਿਆਂ ਨੂੰ ਸੈੱਟ ਵੀ ਕੀਤਾ ਲਓ ਜੀ ਜਸਦੀਪ ਕੌਰ ਜੀ ਟੋਰਾਂਟੋ ਤੋਂ ਇਹ ਕਹਿੰਦੇ ਵੀ ਜੱਗੀ ਭਾਅ ਜੀ ਤੁਹਾਡਾ ਪ੍ਰੋਗਰਾਮ ਦੇਖਦੇ ਹਾਂ ਜੋ ਇਹ ਫੋਰਮਲ ਗੱਲਾਂ ਹੁੰਦੀਆਂ ਵੈਸੇ ਸਾਡੇ ਮੈਂ ਬਾਹਲੇ ਦੇਖੇ ਨੇ ਰੇਡੀਓ ਰੂਡੀਓ 'ਤੇ ਟੀ ਵੀ 'ਤੇ ਤਾਂ ਉਹ ਸਾਰਾ ਪੜ੍ਹਦੇ ਨੇ ਆਪ ਹਮ ਜਹਾਂ ਪਰ ਠੀਕ ਠਾਕ ਹੈ ਆਪ ਕੈਸੇ ਹੋ ਪ੍ਰੋਗਰਾਮ ਆਪਕਾ ਬਹੁਤ ਅੱਛਾ ਲੱਗਤਾ ਹੈ ਐਸੇ ਐਸੇ ਕਰਕੇ ਅਤੇ ਉਹ ਚੀਜ਼ਾਂ ਮੈਂ ਨਹੀਂ ਪੜ੍ਹਦਾ ਹੁੰਦਾ ਅਤੇ ਕੋਈ ਜਿਹੜੀ ਆਲੋਚਨਾ ਹੋਵੇ ਸੁਝਾਅ ਹੋਵੇ ਤਾਂ ਉਹ ਮੈਂ ਜ਼ਰੂਰ ਪੜ੍ਹ ਦਿੰਦਾ ਹੁੰਦਾ ਅਤੇ ਇਹ ਕਹਿੰਦੇ ਨੇ ਵੀ
एक सरताज का गीत है, चार ही तरीकों ना बंदा करे काम सदा, शौक नाल, प्यार नाल, लालच या डंडे नाल। तुहाडे कोलों काम लैणा होवे तां इहनां चों किहड़ा तरीका वरतना चाहीदा? लो जी, सवाल ही बड़ा कसूता जी, शौक नाल, प्यार नाल, लालच या डंडे नाल। देखो जी, पहला मैं मैक्सीमम लोगों की गल करता, मैं भी उन्होंने हो सकता आउंदा ही होवां, ऐसी गल नहीं कि मोस्टली तो लालच नाल काम बन जाता है। जे पंजाब की गल करिए तो पंजाब दे विच जे तिने चीज़ा ही ऑफर करते, तिने चीज़ा पोलीटल पार्टी की आप गल करिए, भी अखी देख की गल है, कोई बंदा किसी वीडी पोलीटल पार्टी का व्डा बंदा रुस गया तो उन्होंने मना सी, तो पहला तो प्यार शौक नाल तो गल खत्म हो गई, काम करना खास तौर राजनीति में शौक तो मतलब ही नहीं है। पहला तो जोड़े प्रधान साहब व्डे से उन्होंने प्यार दे नाल उन्होंने मनाया तो वह मनिया नहीं, फिर प्रधान साहब कहते भी जाके उन्होंने लालच दौ, 2 करोड़ 4 करोड़ 2 मंगते, 4 दौ 4 मंगते, 8 दौ, तो इवें उन्होंने मनाओ। वो कहें जी वो नहीं मनता, बड़ा अड़िया होया, तो फिर वो कहें जी भी डंडे वाला तरीका जोड़ा उन्हें सूत आना है, टंग दौ, आह लफ्ज़ वरते होंगे टंग दौ, टंग दौ तो भाव है कि केस कर दौ। फिर उन्होंने सुनेहा जाता भी भाई तेरे ते केस तो जोड़ा होना ही होना, तो तेरे परिवार से भी होना, न्याणे तेरे हजे छोटे छोटे आ, अजे स्कूलों च पढ़ते हैं, वो फिर अदालतों के धक्के खाते चंगे नहीं लगते, तेनों पता भी जे सरकार ने केस पाने हुए तो पता नहीं किड़े किड़े पा देने हैं। सो जे मेरी गल करो जी, तो मेरी गल तो चलो लालच नाल कर लें जी, आप कम तुम कम दस दौ तो लालच दे दौ नाल, तो लालच नाल आप कम कर देंगे जी, क्योंकि सारे तकरीबन तक लालच नाल कम करते हैं। वैसे प्यार नाल सब तो पहला प्यार नाल ही मैं कम कर लेना, लालच के डंडे तक नौबत नहीं आती। लो जी, रविंदर सिंह जंडू सिडनी तो, वो कहते जी जे कई बंदे है, कई आदत होंगी है कि सब कुछ रब ने दिता हों, पर वो फिर भी रोंद रेंदे ने। यह तो जी बिल्कुल असी अक्सर गल करी दी है, तो रब दियाँ बख्शिशा जड़िया सानू है ने वो नहीं सानू चेते रहिंदियां, मतलब बख्शिशा खा खा के दंद भुर जांदे ने सारा कुछ लै के, तो जिहड़ी जबान है वो फिर भी रब नाल गिला करती है जी, भी साढ़े जिहड़ा हैगा जी आह जिहड़ी पूरी नहीं हुई अरदास। सो ये कुछ एक लोगों की आदत होंदी है, तो कुछ एक लोग ऐसे भी होंदे ने रविंदर जी जिहड़े ये कहिंदे ने वो हर हाल दे विच रब दा शुक्र करदे ने, छोटी मोटी चीज़ नूं भी वह इंजॉय करते हैं। ऐसे लोग भी बहुत सारे इस दुनिया के है। एक कहें कोई लाला जी नाई को वाल कटा गए, वाल उन्होंने सिर तो 7-8 ही टोटल गिणती दे, वाल कटा गए तो नाई ने टौच किया लाले नूं भी, लाला जी तुसीं मेरे मूहरे बैठे हो कुर्सी के उपर, तो कैंची मेरे हाथ च है, हुण तुसीं मैनूं इह दसो वी तुहाडे सिर ते वाल जिहड़े आ ओह मैं कट्टां कि इहनां नूं गिण के तुहानूं दस्सां वी इन्ने ने टोटल। ते लाला जी कहिंदे वी ना गिण ते ना कट, इहनां नूं रंग कर दे वधिया जिहा, मेरे को जिन्ने हैगे मैं इहनां नाल ही आनंद माणना चाहुंदा। सो बहुत सारे लोग ऐसे भी हैगे ने, परमात्मा दा शुक्र हर हाल दे विच करदे ने। सो ऐसे लोगों नूं सानूं फॉलो करना चाहिए, जिहड़े सब कुछ हुंदे सुंदे भी रोंदे रहिंदे ने, मरू मरू करदे रहिंदे ने। ये भी गल मैं तुहाडे नाल पहलां एक वारी सांझी कीती सी, कंजूस बंदियां दी, जिहड़े बड़ा कुछ हुंदे हुंदे भी मरू मरू कर, बड़े वड्डे बिजनेसमैन, बहुत वड्डा पैसा, अन्ना पैसा जिन्हां कोले हुंदा वो भी कई वारी ऐ करदे ने। ते दिल्ली दी सच्ची गल सी, भी बहुत तकड़े बंदे सी, कोई उन्हां दे विआह होया मुंडे दा, तो बड़ा वड्डा विआह कीता, कहिंदा जी 1 करोड़ रुपए दे करीब विआह दे उपर लाता, तो हुण 1 करोड़ विआह ते लग्गिया, तो मतलब दाज भी करोड़ उस हिसाब ने मिलिया होना, तो फरारी गड्डी उन्होंने दाज दे विच दित्ती उहनूं मुंडे नूं। ते जो हफ्ते 10 दिन बाद वो किसी बंदे ने उन्हूं फोन किया घर के मालक नूं जिहड़ा मुंडे का प्यो सी, भी होर सुणाओ जी गुप्ता जी विआह वधिया हो गया, कित्थे हो, की बनता? कुछ नहीं, कहिंदा उह फरारी गड्डी जिहड़ी दाज च मिली सी उहनूं गैस की किट जिहड़ी उह रखाउण आया स्कूटा मोटर मार्केट दे विच, कहिंदा लख लान तां तेरे फरारी गड्डी हैगी, तो रखण दा वी शौक रखो। सो ये चीज़ां जिहड़ियां हैगियां इदां नाल नाल चलदियां रहिंदियां ने, कुछ लोगों जिहड़ी आदत हुंदी है वो इदां दी हुंदी है। लो जी,
ਦੋ ਤਿੰਨ ਸਵਾਲ ਹੋਰ ਨੇ ਦੇਖਦੇ ਜਿੰਨੇ ਕੁ ਹੁੰਦੇ ਆ ਉਨੇ ਕੱਢ ਲੈਂਦੇ ਹਾਂ। ਅਗਲਾ ਹੈਗਾ ਜੀ ਬਲਕਰਨ ਸੰਧੂ ਕੈਲਗਿਰੀ ਤੋਂ, ਇਹ ਕਹਿੰਦੇ ਵੀ ਪਹਿਲੇ ਸਮਿਆਂ ਦੇ ਵਿੱਚ ਸਾਨੂੰ ਜਿਸ ਤੋਂ ਕੋਈ ਉਮੀਦ ਰੱਖਦੇ ਸੀ ਤਾਂ ਉਹ ਸਾਡੇ ਨਾਲ ਉਮੀਦ ਤੋਂ ਵੱਧ ਵਿਚਰਦਾ ਸੀ, ਨਿਭਦਾ ਸੀ, ਜਾਂ ਉਹਦੇ ਕੋਲੋਂ ਸਾਨੂੰ ਉਮੀਦ ਤੋਂ ਵੱਧ ਮਿਲਦਾ ਸੀ। ਅਤੇ ਅੱਜ ਕੱਲ੍ਹ ਕਿਸੇ ਤੋਂ ਜੋ ਉਮੀਦ ਹੁੰਦੀ ਹੈ ਤਾਂ ਉਹ ਤਾਂ ਪੂਰਾ ਨਹੀਂ ਉਤਰਦਾ, ਖਰਾ ਨਹੀਂ ਉਤਰਦਾ, ਇਹਦੇ ਕੀ ਕਾਰਨ ਹੈ ਜਾਂ ਇਹਨਾਂ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋ। ਇਹ ਜੀ ਆਪਾਂ ਪਹਿਲਾਂ ਗੱਲ ਕਰੀ ਦੀ, ਸਮੇਂ ਦਾ ਫਰਕ ਪੈ ਗਿਆ, ਸਮਾਂ ਇੱਕ ਵੱਖਰਾ ਹੁੰਦਾ ਸੀ ਪਹਿਲਾਂ। ਅਗਲਾ ਕਿਸੇ ਕੋਲ ਕੋਈ ਜਾਂਦਾ ਸੀਗਾ ਅਤੇ ਉਹ ਉਹਦੇ ਕੋਈ ਚੀਜ਼ ਮੰਗਦਾ ਸੀ ਅਤੇ ਅਗਲੇ ਕੋਲ ਨਾ ਵੀ ਹੁੰਦੀ ਤਾਂ ਵੀ ਅਗਲਾ ਉਹਦੀ ਹੈਲਪ ਕਰਦਾ ਹੁੰਦਾ ਸੀ ਪੂਰੀ, ਵੀ ਭਾਈ ਆਇਆ ਮੇਰੇ ਕੋਲ ਚੱਲ ਕੇ। ਅਤੇ ਅੱਜ ਕੱਲ੍ਹ ਸਮਾਂ ਬਹੁਤ ਵੱਖਰਾ ਹੋ ਗਿਆ, ਅੱਜ ਕੱਲ੍ਹ ਉਮੀਦ ਦੀ ਗੱਲ ਛੱਡੋ, ਹਰ ਬੰਦੇ ਨੂੰ ਇਹ ਹੁੰਦਾ ਹੈ, ਬਾਕੀ ਗੱਲ ਛੱਡੋ, ਕੋਈ ਲੈਣ ਆਇਆ, ਕੁਛ ਪੈਸੇ ਲੈਣ ਆਇਆ, ਮੰਗਣ ਆਇਆ, ਕੁਛ ਹੋਰ ਕਿਸੇ ਕੰਮ ਆਇਆ, ਉਹ ਗੱਲ ਛੱਡੋ, ਊਂ ਘਰੇ ਕੋਈ ਪ੍ਰਾਹੁਣਾ ਆ ਜਾਏ ਇੱਕ ਅੱਧਾ ਜੀ ਖੁਸ਼ ਹੁੰਦਾ ਪ੍ਰਾਹੁਣੇ ਤੋਂ, ਲੈ ਹੁਣ ਆ ਗਿਆ ਨੇ, ਹਿੱਲਣਾ ਨਹੀਂ ਇੱਥੋਂ। ਪਹਿਲੇ ਸਮੇਂ 'ਚ ਪ੍ਰਾਹੁਣਾ ਗੁਆਂਢੀਆਂ ਦਾ ਵੀ ਹੁੰਦਾ ਸੀ, ਕਿੰਨਾ ਚਾਅ ਚੜ੍ਹ ਜਾਂਦਾ ਸੀ। ਸੋ ਇਹ ਫਰਕ ਪੈ ਗਿਆ ਸਮੇਂ ਦਾ। ਉਮੀਦ ਵੈਸੇ ਬਾਹਲੀ ਰੱਖਣੀ ਨਹੀਂ ਚਾਹੀਦੀ ਕਿਸੇ ਕੋਲੋਂ, ਕੋਈ ਹਸਬੈਂਡ ਵਾਈਫ ਫਿਲਮ ਦੇਖ ਕੇ ਆਏ ਬੜੀ ਵਧੀਆ ਦਿਲ ਵਾਲੇ ਦੁਲਨੀਆਂ ਲੈ ਜਾਏਂਗੇ ਅਤੇ ਉਦੋਂ ਬਾਅਦ ਕਹਿੰਦੇ ਵੀ ਚਲੋ ਆਪਾਂ ਪਾਰਕ 'ਚ ਥੋੜ੍ਹੀ ਦੇਰ ਘੁੰਮਦੇ ਅਤੇ ਖਾਣਾ ਖੁਣਾ ਬਾਹਰ ਖਾ ਕੇ ਚੱਲ ਜਾਵਾਂਗੇ। ਅਤੇ ਪਾਰਕ 'ਚ ਜਦੋਂ ਘੁੰਮ ਰਹੇ ਸੀ ਅਤੇ ਕਿਤੇ ਹਸਬੈਂਡ ਜਿਹੜਾ ਸੀਗਾ ਉਹਦਾ ਕੋਈ ਫੇਡਾ ਟੂਡਾ ਲੱਗਿਆ ਅਤੇ ਉਹਦਾ ਹੱਥ ਵੱਜਿਆ ਕਾਸੇ ਉੱਪਰ ਅਤੇ ਹੱਥ ਦੇ ਵਿੱਚ ਜ਼ਖਮ ਹੋ ਗਿਆ, ਵਾਹਵਾ ਸਾਰਾ ਜ਼ਖਮ ਵਾਹਵਾ ਸਾਰਾ ਹੋ ਗਿਆ। ਅਤੇ ਉਹ ਫਿਲਮ ਦੇ ਵਿੱਚ ਜਿਵੇਂ ਉਹ ਕਰਦੇ ਨੇ ਪੱਟੀ ਬੰਨ੍ਹਦੀ ਸਾੜੀ ਪਾੜ ਕੇ ਫਟਾਫਟ ਜਾਂ ਚੁੰਨੀ ਪਾੜ ਕੇ ਪੱਟੀ ਬੰਨ੍ਹਦੇ ਨੇ ਅਤੇ ਉਹਨੇ ਵੀ ਕਿਹਾ ਵੀ ਰੋਮਾਂਟਿਕ ਜੀ ਫਿਲਮ ਦੇਖੀਏ ਵੀ ਹੁਣ ਸ਼ਾਇਦ ਉਹਨੂੰ ਉਮੀਦ ਸੀ, ਆਪਾਂ ਉਮੀਦ ਦੀ ਗੱਲ ਕਰਦੇ ਹਾਂ, ਉਮੀਦ ਸੀ ਵੀ ਮੇਰੀ ਵਾਈਫ ਵੀ ਫਿਲਮ ਦੇਖ ਕੇ ਆਈ ਹੈ ਤਾਜ਼ੀ ਤਾਜ਼ੀ, ਆਪਣੀ ਚੁੰਨੀ ਪਾੜ ਕੇ ਫਟਾਫਟ ਮੇਰੇ ਹੱਥੇ ਬਣੂਗੀ। ਉਹਨੇ ਉਹ ਦੇਖਿਆ ਦੋ ਚਾਰ ਵਾਰ, ਉਹਨੇ ਕੁਛ ਨਹੀਂ ਕੀਤਾ ਅਤੇ ਫਿਰ ਜਦੋਂ ਘਰ ਵਾਲੀ ਨੇ ਵੀ ਹਿਸਾਬ ਲਾ ਲਿਆ ਵੀ ਇਹ ਹੁਣ ਫਿਲਮ ਵਾਲੀ ਭਾਲਦਾ ਵਾ ਮਾਹੌਲ ਆ, ਅਤੇ ਉਹਨੇ ਵੀ ਕਿਹਾ ਐਵੇਂ, ਕਹਿੰਦੇ ਵੀ ਇਹ ਨਾ ਹੁਣ ਉਮੀਦ ਰੱਖੀ ਮੈਂ ਆਪਦੀ ਨਵੀਂ ਚੁੰਨੀ ਪਾੜ ਕੇ ਤੇਰੇ ਹੱਥ 'ਤੇ ਬੰਨ੍ਹ ਕੇ ਅਤੇ ਆਪਦਾ 7000 ਵਾਲਾ ਸੂਟ ਖਰਾਬ ਕਰ ਲੂੰਗੀ, ਇਹ ਨਾ ਉਮੀਦ ਰੱਖੀ, ਇੱਥੋਂ ਦੇਖ ਲਾ ਕੁਛ ਮਿਲਦਾ ਮੁਲਦਾ ਤੂੰ ਬੰਨ ਬੁੰਨ ਲਾ ਜਾਂ ਹੱਥ ਧੋ ਲਾ ਜਾ ਕੇ ਟੁੱਟੀ ਥੱਲੇ। ਸੋ ਇਹ ਹੁੰਦਾ ਵੀ ਉਮੀਦ ਅਸੀਂ ਜਿਹੜੀ ਕਈ ਵਾਰ ਰੱਖਦੇ ਹਾਂ ਅਤੇ ਕਿ ਉਹ ਜ਼ਿਆਦਾ ਰੱਖ ਬੈਠਦੇ ਹਾਂ। ਆਖਰੀ ਸਵਾਲ ਲੈਂਦੇ ਹਾਂ ਯੁਵਰਾਜ ਸਿੰਘ ਜੁਵੀ ਰਿਵਰ ਸਾਈਡ ਤੋਂ, ਰਿਵਰ ਸਾਈਡ ਤੋਂ। ਇਹ ਸਵਾਲ ਤਾਂ ਵਧੀਆ ਵੈਸੇ ਕਿ ਉਹ ਵੈਸੇ ਤਾਂ ਮੈਨੂੰ ਨਹੀਂ ਲੱਗਦਾ ਵੀ ਇੱਦਾਂ ਦਾ ਮੈਂ ਕਦੇ ਕੁਛ ਕਰਦਾ ਸੀ। ਕਹਿੰਦੇ ਜੀ ਤੁਹਾਡੇ ਪ੍ਰੋਗਰਾਮ ਦੇ ਪਹਿਲਾਂ ਹੱਸਣ ਵਾਲੀਆਂ ਗੱਲਾਂ ਬਹੁਤ ਹੁੰਦੀਆਂ ਸੀਗੀਆਂ, ਅੰਕਲ ਜੀ ਨਾਲ ਲਿਖਿਆ, ਇਹਦਾ ਮਤਲਬ ਬੱਚਾ ਛੋਟਾ, ਵੀ ਅੰਕਲ ਜੀ ਤੁਹਾਡੇ ਪ੍ਰੋਗਰਾਮ 'ਚ ਪਹਿਲਾਂ ਹੱਸਣ ਵਾਲੀਆਂ ਗੱਲਾਂ, ਹਾਸੇ ਵਾਲੀਆਂ ਗੱਲਾਂ ਬਹੁਤ ਹੁੰਦੀਆਂ ਸੀ, ਹੁਣ ਤੁਹਾਡੇ ਪ੍ਰੋਗਰਾਮ 'ਚ ਉਹ ਰੰਗ ਘੱਟ ਗਿਆ ਅਤੇ ਹੋਰ ਗੱਲਾਂ ਜਿਹੜੀਆਂ ਵੱਧ ਗਈਆਂ। ਵੈਸੇ ਮੈਂ ਤਾਂ ਇਹ ਕਦੇ ਮੰਨਿਆ ਹੀ ਨਹੀਂ ਕਿ ਮੈਂ ਹਸਾਉਣ ਵਾਲਾ, ਕਿਉਂਕਿ ਸਿਆਣੇ ਕਹਿੰਦੇ ਆ ਵੀ ਕਮੇਡੀ ਅਤੇ ਬਦਮਾਸ਼ੀ ਓਨੀ ਕੁ ਕਰੋ ਜਿੰਨੀ ਕਰ ਸਕਦੇ ਹੋ, ਬਦਮਾਸ਼ੀ ਮੈਂ ਕਰ ਨਹੀਂ ਸਕਦਾ, ਕੋਮੇਡੀ ਮੈਨੂੰ ਕਰਨੀ ਨਹੀਂ ਆਉਂਦੀ, ਗੱਲਾਂ ਕਰ ਲੈਂਦੇ ਹਾਂ, ਗੱਲਾਂ ਤੁਹਾਡੇ ਨਾਲ ਕਰਕੇ ਟਾਈਮ ਪਾਸ ਕਰ ਲਈਦਾ। ਅਤੇ ਵੈਸੇ ਐਸੀ ਗੱਲ ਨਹੀਂ, ਰੰਗ ਕਈ ਵਾਰੀ ਸ਼ਾਇਦ ਪ੍ਰੋਗਰਾਮ ਉਹ ਦੇਖੇ ਹੋਣਗੇ ਜਦੋਂ ਮਾਹੌਲ, ਕੋਸ਼ਿਸ਼ ਮੇਰੀ ਹੁੰਦੀ ਹੈ ਵੀ ਕੁਛ ਨਾ ਕੁਛ ਤਾਂ ਮਾੜਾ ਮੋਟਾ ਕਰੀਏ, ਚਾਹੇ ਕੋਈ ਪੁਰਾਣਾ ਚਾਹੇ ਨਵਾਂ, ਪਰ ਫਿਰ ਵੀ ਕਈ ਵਾਰੀ ਹੋ ਜਾਂਦਾ ਕਿ ਪ੍ਰੋਗਰਾਮ ਦਾ ਵਿਸ਼ਾ ਹੀ ਉਸ ਤਰ੍ਹਾਂ ਦਾ ਸੀਰੀਅਸ ਹੁੰਦਾ, ਸੀਰੀਅਸ ਵਿਸ਼ੇ ਦੇ ਵਿੱਚ ਫਿਰ ਅਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਰ ਸਕਦੇ, ਕੋਈ ਜੋਕਬਾਜ਼ੀ ਚੁਟਕਲੇਬਾਜ਼ੀ ਨਹੀਂ ਕਰ ਸਕਦੇ ਹੁੰਦੇ। ਇਸ ਕਰਕੇ ਪੁੱਤਰ ਜੀ ਮਤਲਬ ਕੋਸ਼ਿਸ਼ ਇਹ ਹੁੰਦੀ ਹੈ ਵੀ ਜਿਹੜਾ ਗੁਲਦਸਤਾ ਸਾਡੇ ਦਰਸ਼ਕਾਂ ਮੂਹਰੇ ਪੇਸ਼ ਕਰਨਾ ਉਹ 'ਚ ਹਰ ਰੰਗ ਹੋਵੇ, ਉਹ 'ਚ ਹਰ ਤਰ੍ਹਾਂ ਦਾ ਫੁੱਲ ਹੋਵੇ, ਈਵਨ ਵਿੱਚ ਫਿਰ ਕੰਡੇ ਵੀ ਮਾੜੇ ਮੋਟੇ ਹੁੰਦੇ ਹੀ ਆ ਜੀ ਕਿਸੇ ਨਾ ਕਿਸੇ ਫੁੱਲ ਦੇ ਨਾਲ, ਜਦੋਂ ਇਹ ਤਾਂ ਕੁਦਰਤੀ ਅਸੂਲ ਬਣਿਆ ਹੋਇਆ। ਪਰ ਮੇਰੇ ਪ੍ਰੋਗਰਾਮ ਦੇ ਵਿੱਚ ਵੀ ਹਰ ਰੰਗ ਹੁੰਦਾ, ਜਿਵੇਂ ਆ ਬ੍ਰੇਕ ਤੋਂ ਬਾਅਦ ਜਿਹੜਾ ਰੰਗ ਹੋਣਾ ਉਹ ਵੀ ਸਾਡੇ ਦਰਸ਼ਕ ਬਹੁਤ ਪਸੰਦ ਕਰਦੇ ਨੇ। ਅਰਜਨ ਸਿੰਘ ਜੀ ਅੰਜਾਨ ਸਾਨੂੰ ਦੁਨੀਆ ਭਰ ਦੀ ਜਾਣਕਾਰੀ ਦਿੰਦੇ ਨੇ, ਸਾਡੇ ਇਤਿਹਾਸ ਦੀ ਗੱਲ ਕਰ ਲਈਏ ਚਾਹੇ ਮਿਥਿਹਾਸ ਦੀ ਗੱਲ ਕਰ ਲਈਏ ਚਾਹੇ ਲੋਕ ਕਥਾਵਾਂ ਦੀ ਗੱਲ ਕਰ ਲਈਏ ਚਾਹੇ ਅਸੀਂ ਲੋਕ ਸਾਖੀਆਂ ਦੀ ਗੱਲ ਕਰ ਲਈਏ, ਉਹ ਫਿਰ ਸਾਨੂੰ ਬਹੁਤ ਸਾਰੀ ਜਾਣਕਾਰੀ ਦਿੰਦੇ ਨੇ। ਅੱਜ ਵੀ ਅਰਜਨ ਸਿੰਘ ਅੰਜਾਨ ਜੀ ਬ੍ਰੇਕ ਤੋਂ ਬਾਅਦ ਸਾਡੇ ਨਾਲ ਜੁੜਨਗੇ ਅਤੇ ਉਹਨਾਂ ਕੋਲੋਂ ਉਹਨਾਂ ਦੇ ਗਿਆਨ ਦੇ ਸਮੁੰਦਰ ਦੇ ਵਿੱਚੋਂ ਦੋ ਚਾਰ ਤੁਪਕੇ ਜਿਹੜੇ ਹੈਗੇ ਨੇ ਉਹ ਅਸੀਂ ਗਿਆਨ ਦੇ ਲੈਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇੱਕ ਬ੍ਰੇਕ ਲੈਂਦੇ ਹਾਂ, ਤੁਸੀਂ ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ, ਅਤੇ ਬ੍ਰੇਕ ਤੋਂ ਪਹਿਲਾਂ ਜਿਵੇਂ ਮੈਂ ਵਾਅਦਾ ਕੀਤਾ ਸੀਗਾ ਕਿ ਅਰਜਨ ਸਿੰਘ ਜੀ ਅੰਜਾਨ ਸਾਹਿਬ ਸਾਡੇ ਸਭ ਦੇ ਸਤਿਕਾਰਯੋਗ ਹੈਗੇ ਨੇ ਔਰ ਬਹੁਤ ਵੱਡੀ ਇੱਕ ਚਲਦੀ ਫਿਰਦੀ ਮੈਂ ਕਹਿੰਦਾ ਹੁੰਦਾ ਵੀ ਯੂਨੀਵਰਸਿਟੀ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਥੋੜ੍ਹੀ ਦੇਰ ਵਾਸਤੇ, ਉਹਨਾਂ ਦੇ ਵਿਚਾਰ ਸੁਣਦੇ ਹਾਂ ਅਤੇ ਉਸ ਤੋਂ ਬਾਅਦ ਫਿਰ ਆਪਾਂ ਕਾਲਾਂ ਲੈ ਕੇ ਵਿਸ਼ੇ ਵਾਲੇ ਪਾਸੇ ਚੱਲਾਂਗੇ। ਜੀ ਅੰਜਾਨ ਸਾਹਿਬ ਸਤਿ ਸ਼੍ਰੀ ਅਕਾਲ ਜੀ, ਪੈਰੀ ਪਹਿਨਾ ਸਵਾਗਤ ਹੈ ਜੀ। ਧੰਨਵਾਦ ਜੀ, ਧੰਨਵਾਦ ਪਿਆਰਿਓ ਜੀ। ਜੇ ਦਾਤਾ ਕਿਤੇ ਨਜ਼ਰ ਹੀ ਪੈ ਜਾ, ਮੈਂ ਢਹਿ ਪੈ ਜਾ ਚਰਨਾ ਜੀ, ਦੂਈ ਦਵੈਖ ਦੀ ਲੀਕ ਮੇਟ ਤੂੰ, ਆਪ ਕਰੀ ਜੋ ਕਰਨਾ, ਮੰਡਲ ਫਿਰ ਕੇ ਨਿਗਾਹ ਬਦਲ ਜਾਏ, ਨੇੜ
ਜਾਵੇ ਕੋਈ ਡਰ ਨਾ, ਕੁੱਕਰ ਬਣ ਕੇ ਫਿਰਾ ਦਰ ਤੇਰੇ, ਜੇ ਸਫਲ ਹੋ ਜਾਏ ਮਰਨਾ। ਉਹ ਮਰਨਾ ਮੁਰਨਾ ਛੱਡ ਪਰੇ ਤੂੰ, ਮੇਰਾ ਬਣ ਮੈਨੂੰ ਆਪਣਾ ਬਣਾ, ਜੇ ਸੌਦਾ ਪੁੱਗਦਾ ਅਣਜਾਣਾ ਫੇਰ ਜਿੱਦਾਂ ਮਰਜ਼ੀ ਆ ਤੇ ਜਾ, ਜੇ ਸੌਦਾ ਪੁੱਗਦਾ ਅਣਜਾਣਾ ਫੇਰ ਜਿੱਦਾਂ ਮਰਜ਼ੀ ਆ ਤੇ ਜਾ। ਵਾਹ ਜੀ ਵਾਹ ਜੀ ਵਾਹ ਜੀ, ਕੀ ਬਾਤ ਹੈ ਜੀ ਅਣਜਾਣ ਸਾਹਿਬ, ਸਿਰਾ ਜ਼ਿੰਦਗੀ ਦੀਆਂ ਸਚਾਈਆਂ ਇਹਨਾਂ ਦੇ ਨਾਲ ਹੀ। ਆਪ ਤੇ ਦਰਸ਼ਕਾਂ ਦੇ ਪਿਆਰ ਨੂੰ ਸੀਸ ਝੁਕਾ ਕੇ ਫਤਿਹ ਅਰਜ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪੰਚ ਸਖੀ ਮਿਲ ਮੰਗਲ ਗਾਇਆ ਤੇ ਅਨਹਦ ਬਾਣੀ ਸ਼ਬਦ ਹੋ ਜਾਇਆ। ਕਿਤ ਕੀ ਮਾਈ ਬਾਪ ਕਿਤ ਕੇਰਾ, ਕਿਦੋਂ ਥਾਂ ਆ ਮਾਏ ਜੱਗੀ ਜੀ, ਕੋਈ ਪਤਾ ਲੱਗਦਾ ਵੀ ਸਾਨੂੰ ਸਾਡੀ ਕਾਇਆ ਕਲਪ ਦੀ ਰੂਪ ਰੇਖਾ ਕਿੱਦਾਂ ਤਿਆਰ ਹੋ ਗਈ, ਕਦੋਂ ਹੋ ਗਈ ਜੀ। ਕਿਤ ਕੀ ਮਾਈ ਬਾਪ ਕਿਤ ਕੇਰਾ ਤੇ ਕਿਦੋਂ ਥਾਂ ਆ ਮਾਏ, ਮੁੱਢਲੀ ਰੂਪ ਰੇਖਾ ਏਦਾਂ ਜਾਪਦੀ ਜੀ। ਬਾਣੀ ਦਾ ਗੁਰਬਾਣੀ ਦਾ ਸ਼ਬਦ ਹੈ ਦਰਬਾਰ ਸਾਹਿਬ ਦਾ, ਦੁੱਧ ਥਣੀ ਨਾ ਆਵੇ ਫਿਰ ਹੋਏ ਨਾ ਮੇਲਾ ਜੀ। ਜਦੋਂ ਤੱਕ ਪਿਆਰ ਸਤਿਕਾਰ ਨਾ ਔਰਤ ਮਰਦ ਦਾ ਮੇਲ ਨਹੀਂ ਹੁੰਦਾ, ਉਨਾ ਚਿਰ ਔਰਤ ਭਾਵੇਂ 100 ਸਾਲ ਦੀ ਹੋ ਜਾਏ ਦੁੱਧ ਚ ਆਉਂਦਾ ਜੀ। ਦੁੱਧ ਥਣੀ ਨਾ ਵੀ ਫਿਰ ਹੋਏ ਨਾ ਮੇਲਾ, ਦਰਬਾਰ ਸਾਹਿਬ ਦਾ ਸ਼ਬਦ ਹੈ ਜੀ। ਮਾਤਾ ਪਿਤਾ ਦੇ ਪਿਆਰ ਦੇ ਸੰਗਮ ਵਿੱਚੋਂ ਕਦੋਂ ਇਹ ਜਾਗ ਲੱਗੀ, ਦੋਨਾਂ ਨੂੰ ਪਤਾ ਨਹੀਂ ਉਹ ਦਿਨ ਉਹ ਟਾਈਮ ਕੀ ਸੀ, ਉਹ ਟਾਈਮ ਧਨ ਸੀ ਜੀ। ਗੁਪਤ ਰੂਪ ਵਿੱਚ ਸਾਡਾ ਕਦਬੂਤ ਪੂਰਾ ਸਾਜ ਸਵਾਰ ਕੇ ਹਾਜ਼ਰ ਨਾਜ਼ਰ ਕੀਤਾ ਮਾਤਾ ਪਿਤਾ ਜੀ। ਮਾਤਾ ਪਿਤਾ ਜੀ ਦੀ ਕਾਇਆ ਨੂੰ ਤਜੋਰੀ ਜਾਂ ਲੌਕਰ ਨਾ ਅੱਖਾਂ ਤੇ ਕੀ ਆਖਾਂ, ਜਿਹਨੂੰ ਇੰਨਾ ਗੁਪਤ ਸੰਭਾਲ ਕੇ ਰੱਖਿਆ ਜੀ। ਬਿਲਕੁਲ, ਇਸੇ ਜੀਵਨ ਦੇ ਪਿਆਰ ਵਿੱਚ ਅੱਜ ਸਾਨੂੰ ਭਾਈ ਆਤਰ ਜੀ ਦੀ ਬੇਟੀ ਸੂਰਤੀ ਲੈ ਕੇ ਆਈ ਆ। ਇਹ ਬੇਟੀ ਸੁੰਦਰ ਬੜੀ ਸੀਗੀ ਤੇ ਇਹਦਾ ਨਾਂ ਤਾਂ ਹੀ ਸੂਰਤੀ ਰੱਖਿਆ ਮਾਪਿਆਂ। ਅੱਛਾ ਜੀ। ਕਈ ਨਾਂ ਰੰਗ ਤੋਂ ਰੱਖੇ ਜਾਂਦੇ, ਕਈ ਗੁਣਾਂ ਤੋਂ ਤੇ ਕਈ ਚਿਹਰੇ ਤੋਂ ਤੇ ਕਈ ਲਾਡ ਤੋਂ ਜੀ। ਏਦਾਂ ਹੀ ਮਾਤਾ ਸੁੰਦਰੀ ਜੀ ਵੀ ਇੰਨੇ ਸੁਨੱਖੇ ਸੀ, ਉਹਨਾਂ ਦਾ ਵੀ ਨਾਂ ਸੁੰਦਰੀ ਜੀ ਤਾਂ ਹੀ ਰੱਖਿਆ ਸੀ। ਤੇ ਜਦੋਂ ਉਹਨਾਂ ਨੂੰ ਕਲਗੀਧਰ ਪਾਤਸ਼ਾਹ ਹੋਣਾ ਨਾ ਨੇਪਰੇ ਚੜ੍ਹਨਾ ਸੀ ਤੇ ਉਸ ਸਮੇਂ ਮਾਤਾ ਗੁਜਰੀ ਜੀ ਨੂੰ ਪਾਲਕੀ 'ਚ ਲੈ ਕੇ ਆਇਆ ਸੀ, ਪਰਿਵਾਰ ਵੀ ਗੁਰੂ ਤੇਗ ਬਹਾਦਰ ਜੀ ਦੀ ਨੂੰਹ ਬਣਨਾ ਇਹਨੇ। ਤੇ ਉਹਨਾਂ ਦਾ ਨਾਮ ਵੀ ਸੁਨੱਖੇ ਹੋਣ ਤੋਂ ਸੁੰਦਰੀ ਰੱਖਿਆ ਸੀ ਜੀ। ਇਹ ਭਾਈ ਆਤਰ ਜੀ ਦੀ ਬੇਟੀ ਦਾ ਨਾਮ ਵੀ ਸੂਰਤੀ ਹੈ। ਅੱਛਾ ਜੀ। ਇੱਕੋ ਹੀ ਲਾਡਲੀ ਹੈ ਬੱਚੀ ਸੂਰਤੀ, ਮਟਿਆਰ ਹੋ ਗਈ। ਗੁਰੂ ਕੇ ਪ੍ਰੇਮੀ ਸਿੱਖ ਸੀਗੇ ਪਰਿਵਾਰ, ਗੁਰਬਾਣੀ ਦਾ ਨਿੱਤ ਨੇਮੀ ਸੀ। ਲੜਕੀ ਮਟਿਆਰ ਹੋ ਗਈ, ਸੰਭਾਇਆ ਸਮੇਂ ਮੁਤਾਬਕ, ਤੱਕਿਆ ਵੀ ਜੀ ਘਰ ਦੇਖਣਾ ਚਾਹੀਦਾ ਲੜਕੀ ਦਾ, ਵਾ ਦੇਖ ਕੇ ਸੰਯੋਗ ਦੇ ਨਾਲ ਰਿਸ਼ਤਾ ਕਰ ਦਿੱਤਾ ਜੀ। ਜਦੋਂ ਲੜਕੀ ਦਾ ਰਿਸ਼ਤਾ ਹੋ ਗਿਆ, ਵਿਆਹ ਰੱਖ ਦਿੱਤਾ ਜੀ। ਜਦੋਂ ਵਿਆਹ ਵੀ ਰੱਖ ਦਿੱਤਾ, ਦਿਨ ਬਿਲਕੁਲ ਲਾਗੇ ਆ ਗਏ ਤੇ ਫਿਰ ਗੁਰੂ ਕੇ ਸਿੱਖ ਨੂੰ ਪਤਾ ਲੱਗ ਗਿਆ ਵੀ ਜਿੱਥੇ ਮੈਂ ਲੜਕੀ ਆਪਦੀ ਮੰਗੀ ਆ ਉਹ ਸਖੀ ਸੁਲਤਾਨ ਸਰਵਰੀਏ ਆ ਤੇ ਅਸੀਂ ਗੁਰੂ ਕੇ ਸਿੱਖ ਆ। ਅੱਛਾ ਜੀ।
ਤੇ ਹੁਣ ਵਿਆਹ ਦੇ ਦਿਨ ਵੀ ਲਾਗੇ ਆ ਗਏ ਤੇ ਡੋਲ ਗਿਆ ਫਿਰ ਚਿੰਤਾ ਚ ਭਾਈ ਆਤਰ ਜੀ ਦਲਗੀਰ ਹੋ ਗਏ ਜੀ। ਵੇਖ ਹੀ ਬਣਿਆ ਫੇਰ ਗੁਰੂ ਕੋ ਗਏ ਗੁਰਦੇਵ ਪਿਤਾ ਕੋ ਜਾ ਕੇ ਅਰਜ ਕਰਦੇ ਸ਼ਹਿਨਸ਼ਾਹ ਜੀ ਬੜੀ ਭੁੱਲ ਹੋ ਗਈ ਬੇਟੀ ਇੱਕੋ ਹੀ ਆ ਹੁਣ ਹਰ ਸੂਰਤੀ ਉਹਦੀ ਮੰਗਣੀ ਕਰਤੀ ਮੰਗਣੀ ਕਰਕੇ ਵਿਆਹ ਵੀ ਰੱਖਤਾ ਦੇਣ ਵੀ ਲਾਗੇ ਆ ਗਿਆ ਸ਼ਾਦੀ ਦੇ। ਅੱਛਾ ਜੀ ਤੇ ਹੁਣ ਪਤਾ ਲੱਗ ਗਿਆ ਵੀ ਉਹ ਸਖੀ ਸੁਲਤਾਨ ਸਰਵਰੀਏ ਆ। ਇਹ ਸਖੀ ਸੁਲਤਾਨ ਸਰਵਰੀਏ ਕੀ ਹੁੰਦੇ ਜਾਣ ਸਾਹਿਬ ਥੋੜ੍ਹਾ ਜਿਹਾ ਇਹ ਆਪਣੇ ਭਾਰਤ ਵਿੱਚ ਤਕਰੀਬਨ ਜੇ ਤੂੰ ਦੇਖੇ ਜਿੱਥੋਂ ਕੁ ਤੇਰਾ ਪਿੰਡ ਇੱਧਰ ਮੱਲੀ ਵਾਲਾ ਜਾਂਦੇ ਉੱਥੇ ਸਖੀ ਸੁਲਤਾਨ ਸਰਵਰੀਏ ਨੇ। ਇਹ ਗੁਰੂ ਨਾਨਕ ਤੋਂ ਪਹਿਲਾਂ ਇੱਕ ਇਹ ਮੱਧ ਚੱਲਦਾ ਸੀ ਉੱਥੇ ਇਹ ਵੀ ਘੋੜੇ ਤੇ ਹੁੰਦੇ ਸੀਗੇ ਤੇ ਇਹਨਾਂ ਦੇ ਵੀ ਕਾਫੀ ਮੰਤਾ ਸੀ। ਪਹਿਲਾਂ ਇਹਨਾਂ ਦਾ ਰਾਜ ਭਾਗ ਚੱਲਦਾ ਸੀਗਾ ਸਖੀ ਸਰਵਰੀਏ ਦਾ। ਠੀਕ ਹੈ ਜੀ ਤੇ ਇਹ ਹੁੱਕਾ ਵਗੈਰਾ ਪੀਂਦੇ ਸੀ ਸਭ ਕੁਝ ਕਰਦੇ ਸੀ ਉਹ ਸਿੱਖ ਧਰਮ ਤੋਂ ਵੱਖਰੀ ਸੀ ਗੱਲ ਵਧਿਆ ਜੀ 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 ਜੀ। ਤੇ ਜਦੋਂ ਫਰਿਆਦ ਕੀਤੀ ਡੋਲੇ ਹੋਏ ਨੇ ਤੇ ਗੁਰਦੇਵ ਪਤਾ ਕਹਿੰਦੇ ਵੀ ਬੇਟੀ ਜਪਜੀ ਸਾਹਿਬ ਕਰਦੀ ਹੈ ਪਾਠ ਕਰਦੀ ਆ। ਕਹਿੰਦੇ ਜੀ ਹਾਂ ਬੜੇ ਪਿਆਰ ਨਾਲ ਨਿਤਨੇਮ ਕਰਦੀ ਆ ਰਹਿ ਰਸ ਵੀ ਕਰਦੀ ਆ ਜੀ। ਕਹਿੰਦੇ ਦਾਤਾ ਭਲੀ ਕਰੂਗਾ। ਅੱਛਾ ਜੀ ਚਲੋ ਨਮਸਕਾਰ ਕਰਕੇ ਆ ਗਏ ਲੜਕੀ ਦੀ ਸਮਾਂ ਆ ਗਿਆ ਬਰਾਤ ਆਈ ਸ਼ਾਦੀ ਕਰਤੀ ਲੜਕੀ ਦੀ। ਜਦ ਲੜਕੀ ਦੀ ਸ਼ਾਦੀ ਕਰਕੇ ਡੋਲੀ ਤੋੜ ਦਿੱਤੀ ਅਰਦਾਸ ਕਰਕੇ ਡੋਲੀ ਲਈ ਜਾਂਦੇ ਕਹਾਰ ਜਿੱਦਾਂ ਆਮ ਜਾਂਦੇ ਆ ਬਾਕੀ ਸੰਗਤ ਮੂਹਰੇ ਜਾਂਦੀ ਆ ਜੀ। ਜਾਂਦਿਆਂ ਜਾਂਦਿਆਂ ਗੁਰਦੁਆਰੇ ਚੋਂ ਆਵਾਜ਼ ਆਈ ਸ਼ਾਮ ਨੂੰ ਅਰਦਾਸ ਹੁੰਦੀ ਹੈ ਰਹਿ ਰਾਤ ਦੀ ਜੀ। ਤੇ ਬੇਟੀ ਸੂਰਤੀ ਕਹਾਰਾਂ ਨੂੰ ਕਹਿੰਦੀ ਵੀ ਡੋਲੀ ਥੱਲੇ ਰੱਖੋ। ਅੱਛਾ ਜੀ ਡੋਲੀ ਰੱਖ ਦਿੱਤੀ ਤੇ ਬੇਟੀ ਸੂਰਤੀ ਨੇ ਆਪਦੇ ਹੱਥਾਂ ਦੇ ਕੰਗਣ ਲਾ ਕੇ ਕਹਾਰਾਂ ਨੂੰ ਦੇ ਦਿੱਤੇ। ਆ ਕਹਿੰਦੀ ਵੀ ਤੁਸੀਂ ਬੈਠੋ ਬੇਫਿਕਰ ਹੋ ਕੇ ਮੈਂ ਗੁਰਦੁਆਰੇ ਨਮਸਕਾਰ ਕਰਿਆ ਵਾਂ। ਕੰਗਣ ਦੇ ਕੇ ਚਲੇ ਗਏ ਗੁਰਦੁਆਰੇ ਜਾ ਕੇ ਨਮਸਕਾਰ ਕੀਤੀ ਅਰਦਾਸ 'ਚ ਹਿੱਸਾ ਲਿਆ ਤੇ ਕਥਾ ਵਾਰਤਾ ਸ਼ੁਰੂ ਹੋ ਗਈ ਤੇ ਸੂਰਤੀ ਵਾਪਸ ਆ ਗਈ ਡੋਲੀ ਕੋ ਜਿੱਥੇ ਜਿੱਥੋਂ ਗਈ ਸੀ। ਅੱਛਾ ਜੀ ਆਣ ਕੇ ਆਪਦੇ ਗਲ ਦਾ ਹਾਰ ਜਿਹੜਾ ਸੀ ਲਾ ਕੇ ਉਹ ਵੀ ਕਹਾਰਾਂ ਨੂੰ ਦੇ ਦਿੱਤਾ। ਅੱਛਾ ਜੀ ਜਦੋਂ ਉਹ ਵੀ ਦੇ ਦਿੱਤਾ ਕਹਿੰਦੀ ਬੈਠੋ ਥੋੜਾ ਹੋਰ ਅਟ ਕੇ ਚੱਲਦੇ ਆ ਜੀ। ਆਪ ਜਾ ਕੇ ਸੰਗਤ 'ਚ ਮਗਨ ਹੋ ਕੇ ਚੌਂਕੜਾ ਲਾ ਕੇ ਬੈਠ ਗਈ। ਜਦੋਂ ਕਥਾ ਵਾਰਤਾ ਚੱਲਦੀ ਆ ਬੀਬੀ ਬੇਟੀ ਸੂਰਤੀ ਮਗਨ ਹੋਈ ਬੈਠੀ ਸੁਣਦੀ ਆ। ਹੁਣ ਇਹਨਾਂ ਦਾ ਮਾਲਕ ਵਿਆਂਦਰ ਜਿਹੜਾ ਉਹਦਾ ਨਾਂ ਆ ਸਾਧੂ। ਅੱਛਾ ਜੀ ਉਹਨੇ ਪਿੱਛਾ ਮੁੜ ਕੇ ਜਦੋਂ ਦੇਖਿਆ ਵੀ ਅੱਗੇ ਪਿੱਛੇ ਉਹਦੇ ਪਿੱਛੇ ਪਿੱਛੇ ਤੇ ਮੇਰੇ ਹੁਣ ਕੁਛ ਬਣੇ ਵੀ ਇਹ ਕੀ ਗੱਲ ਹੋਈ। ਅੱਛਾ ਜੀ ਉਹ ਵੀ ਵਾਪਸ ਮੁੜਿਆ। ਜਦੋਂ ਵਾਪਸ ਮੁੜਿਆ ਤੇ ਆਣ ਕੇ ਘਰਾਂ ਕੋ ਪੁੱਛਦਾ ਉਹ ਕਹਿੰਦੇ ਵੀ ਸਾਨੂੰ ਉਹਨਾਂ ਕਿਹਾ ਸੀ ਅਸੀਂ ਉਹਨਾਂ ਦੀ ਆਗਿਆ ਮੰਨ ਕੇ ਉਹ ਕਹਿੰਦੀ ਮੈਂ ਗੁਰਦੁਆਰੇ ਮੱਥਾ ਟੇਕ ਆਵਾਂ ਅਰਦਾਸ 'ਚ ਸੁਣਿਆ ਤੇ ਉਹਨਾਂ ਨੂੰ ਉਡੀਕਦੇ ਆ ਗੁਰਦੁਆਰੇ ਗਏ ਆ। ਅੱਛਾ ਜੀ ਵਿਆਂਦੜ ਮਾਲਕ ਵੀ ਘਰਾਂ ਨੂੰ ਕੁਛ ਨਹੀਂ ਕਿਹਾ ਗੁੱਸੇ ਹੋਇਆ ਨਹੀਂ ਉਹਨਾਂ ਨੂੰ ਪਿਆਰ ਨਾਲ ਕੁਛ ਨਹੀਂ ਕਿਹਾ ਜੀ। ਆਪ ਵੀ ਚਲੇ ਗਿਆ ਗੁਰਦੁਆਰੇ ਗਿਆ ਸਾਹਿਬ ਨਾਲ ਜਾ ਕੇ ਦੇਖ ਕੇ ਪਹਿਲਾਂ ਨਮਸਕਾਰ ਕੀਤਾ ਫਿਰ ਗਹੁ ਨਾ ਦੇਖਿਆ ਜਿੱਥੇ ਸੂਰਤੀ ਬੇਟੀ ਬੈਠੀ ਸੀ ਵਿਆਂਦੜ ਉੱਥੇ ਜਾ ਕੇ ਸਤਿਕਾਰ ਨਾਲ ਸਹਿਜ ਨਾਲ ਕੋਲ ਬੈਠ ਗਿਆ। ਅੱਛਾ ਜੀ ਜਦੋਂ ਕੋਲ ਬੈਠ ਗਿਆ ਤੇ ਸੂਰਤੀ ਥੋੜਾ ਜਿਹਾ ਪਤਾ ਲੱਗਿਆ ਤੇ ਪਾਸਾ ਵੱਟ ਕੇ ਦੇਖਦੀ ਆ ਤੇ ਸੀਸ ਝੁਕਾ ਕੇ ਸਤਿਕਾਰ ਕਹਿੰਦੀ ਜੀ ਕਹਿੰਦੀ ਵੀ ਕੋ ਲੇਟ ਦੀ ਭੁੱਲ ਹੋ ਗਈ। ਕੋ ਕਹਿੰਦੇ ਨਹੀਂ ਭੁੱਲ ਨਹੀਂ ਸਾਧੂ ਕਹਿੰਦਾ ਭੁੱਲ ਨਹੀਂ ਜੀ ਭਲਾ ਹੋ ਗਿਆ ਤੇਰੇ ਭਾਗਣਾ ਕਹਿੰਦਾ ਮੈਨੂੰ ਵੀ ਦਰਸ਼ਨ ਹੋ ਗਏ ਜੀ। ਜਦੋਂ ਸਮਾਪਤੀ ਹੋਈ
ਸਮਾਪਤੀ ਹੋਈ ਤੋਂ ਨਮਸਕਾਰ ਕਰਕੇ ਆਪਦੀ ਡੋਲੀ ਵਾਲੇ ਥਾਂ ਆ ਗਏ ਦੋਵੇਂ ਜੀ। ਜੀ ਉੱਥੇ ਆਣ ਕੇ ਉਹਨੇ ਚਿਰ ਨੂੰ ਸ਼ਾਮਾ ਹਨੇਰਾ ਹੋ ਗਿਆ। ਫਿਰ ਸਾਧੂ ਕਹਿੰਦਾ ਵੀ ਹੁਣ ਕਵੇਲਾ ਹੋ ਗਿਆ, ਹੁਣ ਨਹੀਂ ਚੱਲਣਾ, ਹੁਣ ਸਵੇਰੇ ਚੱਲਾਂਗੇ। ਅੱਛਾ ਜੀ। ਹੁਣ ਸਵੇਰੇ ਜਾਣ ਨੂੰ ਜਦੋਂ ਦਿਨ ਚੜ੍ਹਿਆ ਤੇ ਫਿਰ ਸਵੇਰੇ ਉੱਠਦੇ ਆ ਤੇ ਕੋਈ 10 ਵਜੇ ਆਪਦੇ ਘਰ ਪੜਦੇ ਆ ਦੋਵੇਂ ਜਾਣੇ। ਅੱਛਾ ਜੀ। ਜਦੋਂ ਘਰ ਪੜ ਜਾਂਦੇ ਆ ਭਾਈਚਾਰਾ, ਜੋ ਡੋਲੀ ਦੀ ਰਸਮ ਹੁੰਦੀ ਉਸ ਹਿਸਾਬ ਨਾਲ ਆਣ ਕੇ ਸੂਰਤੀ ਨੂੰ ਸਵਾਗਤ ਨਾਲ ਭਾਈਚਾਰੇ ਨੇ ਡੋਲੀ ਦਾ ਸਵਾਗਤ ਕੀਤਾ, ਬਾਹਰ ਕੱਢਿਆ। ਮਾਤਾ ਜੀ ਨੇ ਪਾਣੀ ਵਾਰਿਆ ਤੇ ਪੀਤਾ, ਸਤਿਕਾਰ ਕੀਤਾ ਜੀ। ਇੱਥੋਂ ਤੱਕ ਕਰਕੇ ਤੇ ਫੇਰ ਮਾਤਾ ਕਹਿੰਦੀ ਵੀ ਬੇਟਾ ਸਾਧੂ, ਹੁਣ ਪਹਿਲਾਂ ਨਾ ਬਾਬੇ ਸਰਬ ਸਖਸਲਦਾਨ ਦੇ ਕਹਿੰਦੀ ਪਹਿਲਾਂ ਉੱਥੇ ਨਮਸਕਾਰ ਕਰਿਆ, ਦੋਵੇਂ ਜਾਓ ਉੱਥੇ ਸੰਗਤ ਕਰਕੇ ਅੜ ਕੇ ਤੇ ਫੇਰ ਆਣ ਕੇ ਸੰਗਤ ਨੂੰ ਫੇਰ ਲੰਗਰ ਬਾਰੇ ਆਇਆ ਤੋਂ ਸੇਵਾ ਕਰਨੀ ਆ, ਫੇਰ ਆਣ ਕੇ ਸੇਵਾ ਕਰੀ ਜੀ। ਭਾਊ ਬੇਟਾ ਸਾਧੂ ਉਹਨਾਂ ਦਾ ਨਮਸਕਾਰ ਕਰਕੇ ਕਹਿੰਦਾ ਮਾਤਾ ਜੀ, ਹੁਣ ਨਹੀਂ ਮੈਂ ਸਰਵਾਰੀ ਸਖੀ ਸੁਲਤਾਨ ਦੇ ਜਾਣਾ। ਅੱਛਾ ਜੀ। ਮੈਂ ਨੀ ਹੁਣ ਉਹਨਾਂ ਦਾ ਸਿੱਖ, ਮੈਂ ਗੁਰੂ ਕਾ ਸਿੱਖ ਆ ਹੁਣ, ਤੇ ਮੈਂ ਹੁਣ ਤੁਹਾਨੂੰ ਨਮਸਕਾਰ ਕਰਕੇ ਤੇ ਗੁਰੂ ਘਰ ਦਾ ਅਰਦਾਸ ਕਰਕੇ ਤੇ ਮੈਂ ਲੰਗਰ ਵਰਤਾਉਣਾ ਵਾ, ਤੇ ਇਸ ਤੋਂ ਬਾਅਦ ਮੈਨੂੰ ਨੀ ਕਹਿਣਾ, ਤੁਹਾਡੀ ਮਰਜ਼ੀ ਆ ਤੇ ਸਾਡੇ ਨਾਲ ਗੁਰੂ ਕੇ ਸਿੱਖ ਬਣ ਜਾਓ, ਤੁਹਾਡੀ ਮਰਜ਼ੀ ਹੈ ਤੇ ਉੱਧਰ ਚੱਲੋ, ਪਰ ਅਸੀਂ ਤੇ ਹੁਣ ਗੁਰੂ ਕੇ ਸਿੱਖ ਹਾਂ। ਤੇ ਇਹ ਸੁਣ ਕੇ ਮਾਤਾ ਨੇ ਵੀ ਬਹੁਤਾ ਝਗੜਾ ਨਹੀਂ ਕੀਤਾ, ਉਹ ਕਹਿੰਦੇ ਬੱਚਿਆ ਵੀ ਜੇ ਤੁਸੀਂ ਆ ਤੇ ਅਸੀਂ ਵੀ ਤੁਹਾਡੇ ਨਾਲ ਹੀ ਹਾਂ। ਉਹ ਪਰਿਵਾਰ ਸਾਰਾ ਗੁਰੂ ਕਾ ਸਿੱਖ ਬਣਿਆ। ਇਹ ਸੂਰਤੀ ਦੀ ਗੁਰੂ ਘਰ ਦੀ ਸਿੱਖਿਆ, ਉਹਨਾਂ ਦਾ ਪਿਆਰ ਸਤਿਕਾਰ ਤੇ ਉਹਦੇ ਰਾਹ ਚੋਂ ਸਿਦਕ ਦਾ ਸਾਰਾ ਇਹ ਮਾਣ ਮਿਲਿਆ, ਤੇ ਇਹ ਉਹਨਾਂ ਦੀਆਂ ਤੇ ਉਹਨਾਂ ਨੂੰ ਵਧਾਈਆਂ ਆ। ਪਰ ਅੱਜ ਕੱਲ੍ਹ ਜਿਹੜਾ ਸਾਡਾ ਹਾਲ ਵਾ ਸਾਸੀ, ਤੇ ਇਸ ਗੱਲ ਤੋਂ ਸਾਰੇ ਜਿੱਦਾਂ ਤੁਸੀਂ ਦੱਸਦੇ ਹੋ ਉੱਥੇ ਆ ਗਿਆ ਵੀ ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਉਹਨੇ ਜੀਵਨੀ ਦੇ ਸਾਰੇ ਹੀ ਰੋਗ ਕੱਢ ਦਿੱਤੇ। ਤੇ ਗਾਂ ਅਸੀਂ ਤੇ ਇਹ ਕਰਦੇ ਹਾਂ ਵੀ ਸਾਨੂੰ ਇਹ ਬਿਮਾਰੀ ਲੱਗ ਗਈ, ਜਾਣਾ ਨਿੱਕੇ ਵੱਡਿਆਂ ਨੂੰ ਘੁਰਕੀ, ਪਰ ਤੂੰ ਕੂਕਰਾਂ ਦਾ ਰੂਪ ਜਾਣ ਕੇ ਕਿਤੇ ਸੋਡੇ ਦੀ ਵਗਾਤੀ ਬੁਰਕੀ, ਆਤਮਾ ਦਾ ਹਲਕ ਹਟੇ, ਹੋਵੇ ਤਨ ਮਨ ਅੰਦਰ ਸਮਾਈ, ਜਿੰਦਾ ਰਵੇ ਜੀ ਸਦਕੇ, ਜਿਹਨੇ ਇਹੋ ਜਿਹੀ ਸਮੱਤਿਆ ਲਾਈ। ਅੰਦਰੋਂ ਚਲਾ ਮਣ ਕੇ ਜਿੱਦਾਂ ਸੂਰਤੀ ਦੇ ਚੱਲੇ ਬੇਟੀ ਦੇ ਜੀ, ਅੰਦਰੋਂ ਚਲਾ ਮਣ ਕੇ ਕੀ ਕਰਨੀ ਬਾਹਰਲੀ ਮਾਲਾ, ਰਹਿਮਤਾਂ ਦਾ ਰੰਗ ਫੇਰ ਕੇ ਸਾਡਾ ਮਨ ਦੇ ਬਦਲ ਜੋ ਕਾਲਾ, ਤੇ ਹੋਇਆ ਹੋਇਆ ਰੰਗ ਚ ਫਿਰਾਂ, ਭਾਵੇਂ ਦੁਨੀਆਂ ਦੀ ਅੱਖ ਚ ਸਦਾਈ, ਜਿੰਦਾ ਰਵੇ ਜੀ ਸਦਕੇ, ਜਿਹਨੇ ਇਹੋ ਜਿਹੀ ਸਮੱਤਿਆ ਲਾਈ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਤੇ ਕਾਗੋਂ ਹਨਸ ਕਰੇ ਹੋਏ ਅਣਜਾਣ ਨੂੰ ਅਕਲ ਨਾ ਆਈ, ਜਿੰਦਾ ਰਵੇ ਜੀ ਸਦਕੇ, ਜਿਹਨੇ ਇਹੋ ਜਿਹੀ ਸਮੱਤਿਆ ਲਾਈ। ਜਿੰਦਾ ਰਵੇ ਜੀ ਸਦਕੇ, ਜਿਹਨੇ ਇਹੋ ਜਿਹੀ ਸਮੱਤਿਆ ਲਾਈ। ਅੱਜ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦੀ ਦਿਹਾੜਿਆਂ ਨੂੰ ਰੋਮ ਰੋਮ ਤੋਂ ਲੱਖ ਲੱਖ ਪ੍ਰਣਾਮ, ਤੇ ਇਹਨਾਂ ਸ਼ਬਦਾਂ ਨਾਲ ਸਮਾਪਤੀ। ਫਤਿਹ ਅਰਜਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਅੰਜਾਨ ਸਾਹਿਬ, ਬਹੁਤ ਮਿਹਰਬਾਨੀ। ਮੈਨੂੰ ਪੂਰੀ ਉਮੀਦ ਹੈ ਜੀ ਵੀ ਜਿਹੜੇ ਵਿਚਾਰ ਅੰਜਾਨ ਸਾਹਿਬ ਦੇ ਤੁਹਾਨੂੰ ਵਧੀਆ ਲੱਗੇ ਹੋਣਗੇ। ਜਦੋਂ ਗੱਲਬਾਤ ਚੱਲ ਰਹੀ ਸੀ ਤਾਂ ਕਾਲਾਂ ਤੁਹਾਡੀਆਂ ਫਲੈਸ਼ ਕਰ ਰਹੀਆਂ ਸੀਗੀਆਂ, ਪਰ ਮੈਂ ਉਹਨਾਂ ਨੂੰ ਹੋਲਡ ਨਹੀਂ ਕਰ ਸਕਿਆ ਚੱਲਦੀ ਗੱਲ ਦੇ ਵਿੱਚ।
ਜਦੋਂ ਇਸ ਤਰ੍ਹਾਂ ਦੀ ਗੱਲ ਚੱਲਦੀ ਹੁੰਦੀ ਆ ਕੋਈ ਤਾਂ ਉਦੋਂ ਫਿਰ ਮੇਰਾ ਮਨ ਨਹੀਂ ਕਰਦਾ ਹੋਲਡ ਕਰਨ ਨੂੰ ਅਤੇ ਤੁਸੀਂ ਹੁਣ ਕਾਲ ਕਰ ਲਓ ਬ੍ਰੇਕ ਦੇ ਵਿੱਚ ਕਾਲ ਕਰਕੇ ਆਪਾਂ ਅਤੇ ਬ੍ਰੇਕ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਉਹ ਸਾਰੀਆਂ ਕਰਨੀਆਂ ਵਿਸ਼ਾ ਵਸਤੂ ਕੋਈ ਨਾ ਕੋਈ ਲੈ ਕੇ ਆਉਂਦੇ ਹਾਂ ਫਿਲਹਾਲ ਬ੍ਰੇਕ ਦੇਖਦੇ ਰਹੋ ਜਸ ਪੰਜਾਬੀ ਜੀ ਹਾਜ਼ਰ ਹਾਂ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਅਤੇ ਵਿਸ਼ਾ ਵਸਤੂ ਆਪਾਂ ਹੁਣ ਕੀ ਰੱਖੀਏ ਵਿਸ਼ਾ ਤੁਹਾਡੇ ਰੱਖ ਲੈਂਦੇ ਨਾਲ ਵੈਸੇ ਅੱਜ ਕੱਲ੍ਹ ਜੋ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਕਰਨੀ ਚਾਹੋ ਤਾਂ ਇਤਿਹਾਸ ਗੱਲ ਵੀ ਕਰ ਸਕਦੇ ਵੈਸੇ ਵਿਸ਼ਾ ਥੋੜ੍ਹਾ ਜਿਹਾ ਆਪਾਂ ਜਿਹੜਾ ਪਹਿਲਾਂ ਸ਼ੇਅਰ ਪੜਿਆ ਸੀਗਾ ਵੀ ਸ਼ਹਿਰ ਗਰਾਵਾਂ ਵਿੱਚ ਹੈ ਚੌਧਰ ਦਾ ਝਗੜਾ ਧੀਆਂ ਮਾਵਾਂ ਵਿੱਚ ਹੈ ਚੌਧਰ ਦਾ ਝਗੜਾ ਭਰਾਵਾਂ ਭਰਾਵਾਂ ਵਿੱਚ ਹੈ ਚੌਧਰ ਦਾ ਝਗੜਾ ਸੋ ਚੌਧਰ ਦਾ ਝਗੜਾ ਜਿਹੜਾ ਹੈਗਾ ਚਾਰ ਸਫੇਰੇ ਉਹਦੀ ਅੱਜ ਗੱਲ ਕਰਦੇ ਹਾਂ ਖਾਸ ਤੌਰ 'ਤੇ ਚੌਧਰ ਜਿਹੜੀ ਹੈ ਉਹ ਅਸੀਂ ਅਕਸਰ ਦੇਖਿਆ ਕਿ ਚੌਧਰ ਪਿੱਛੇ ਘਰਾਂ ਦੇ ਵਿੱਚ ਵੀ ਲੜਾਈਆਂ ਪੈ ਜਾਂਦੀਆਂ ਪਾਰਟੀਆਂ ਦੇ ਵਿੱਚ ਪੈ ਜਾਂਦੀਆਂ ਸੰਸਥਾਵਾਂ ਦੇ ਵਿੱਚ ਪੈ ਜਾਂਦੀਆਂ ਈਵਨ ਗੁਰੂ ਘਰਾਂ ਦੇ ਵਿੱਚ ਵੀ ਚੌਧਰ ਪਿੱਛੇ ਬਹੁਤ ਸਾਰੇ ਲੜਾਈਆਂ ਸਾਨੂੰ ਦੇਖਣ ਸੁਣਨ ਨੂੰ ਮਿਲਦੀਆਂ ਸੋ ਇਹਦੀ ਅਸੀਂ ਅੱਜ ਗੱਲ ਕਰਦੇ ਤੁਹਾਡੇ ਨਾਲ ਕਾਲਾਂ ਫਟਾਫਟ ਲੈਣੀਆਂ ਸ਼ੁਰੂ ਕਰ ਦਿੰਦੇ ਹਾਂ ਮੈਂ ਥੋੜ੍ਹੀ ਬਹੁਤ ਗੱਲ ਕਰਨੀ ਚਾਹੁੰਦਾ ਸੀ ਗੱਲ ਚੱਲੋ ਬਾਅਦ ਦੇ ਵਿੱਚ ਇਹ ਕਰਦੇ ਹਾਂ ਜਦੋਂ ਤੁਹਾਨੂੰ ਸਮਾਂ ਮਿਲਿਆ ਅਤੇ ਚੌਧਰ ਦੀ ਨਾਲ ਅਸੀਂ ਗੱਲ ਕਰਾਂਗੇ ਨਾਲ ਤੁਹਾਡੇ ਜੋ ਮਨ ਦੇ ਵਿੱਚ ਹੋਵੇ ਉਹ ਗੱਲ ਕਰ ਸਕਦੇ ਹੋ ਹੈਲੋ ਸਤਿ ਸ਼੍ਰੀ ਅਕਾਲ ਜੀ ਤੁਸੀਂ ਆਉਣੇ ਰਹੋ ਸਰਦਾਰ ਸੁਰਿੰਦਰ ਸਿੰਘ ਜੀ ਹਾਂ ਜੀ ਸਰਦਾਰ ਜਗਤਾਰ ਸਿੰਘ ਜੱਗੀ ਕੀ ਹਾਲ ਚਾਲ ਜੀ ਬਹੁਤ ਕਿਰਪਾ ਜੀ ਕਿਰਪਾ ਤੁਸੀਂ ਸੁਣਾਓ ਠੀਕ ਠਾਕ ਕਿਰਪਾ ਵਾਹਿਗੁਰੂ ਪਰਮਾਤਮਾ ਦੀ ਇਹ ਚੌਧਰ ਦੀ ਅਗਰ ਗੱਲ ਕਰੀਏ ਤਾਂ ਚੌਧਰ ਜਿਹੜੀ ਹੈ ਕਿੱਥੇ ਕਿੱਥੇ ਪੰਗਾ 'ਚ ਪਾਉਂਦੀ ਜਾ ਕੇ ਗੁਰੂ ਘਰਾਂ ਦੇ ਵਿੱਚ ਇਹ ਚੀਜ਼ ਨਹੀਂ ਸੀ ਚਾਹੀਦੀ ਅਤੇ ਗੁਰੂ ਘਰਾਂ 'ਚ ਵੀ ਇਹ ਕਾਫੀ ਹੱਦ ਤੱਕ ਬਹੁਤ ਸਾਰੇ ਗੁਰੂ ਘਰਾਂ 'ਚ ਚੌਧਰ ਦੀ ਲੜਾਈ ਹੈਗੀ ਹੈ ਜਿਹੜੀ ਆ ਸਿੱਖੀ ਦੀ ਸਿਆਸਤ ਗੁਰੂ ਧਰਾਂ ਦੇ ਸ਼ੁਰੂ ਹੁੰਦੀ ਹੈ ਜੀ ਅੱਛਾ ਜੀ ਤੁਸੀਂ ਕਿਤੇ ਮਸਕੀਨ ਜੀ ਦੀ ਪੜ੍ਹਿਓ ਕਵਿਤਾ ਗੁਰਦੁਆਰਿਆਂ ਦਾ ਪ੍ਰਬੰਧ ਅੱਛਾ ਜੀ ਤੇ ਉਹ 'ਚ ਲਿਖਿਆ ਇਹ ਵੀ ਜਿਹੜੀ ਸਿੱਖ ਸਿਆਸਤ ਹੈ ਇਹ ਪਹਿਲਾਂ ਚੁਰ ਤੁਰਦੀ ਪੌੜੀ ਇਹਦੀ ਗੁਰਦੁਆਰੇ ਚੜ੍ਹਦੀ ਹੈ ਜੀ ਵਾਹ ਜੀ ਵਾਹ ਅੱਛਾ ਜੀ ਹਾਂ ਜੀ ਕਿਉਂਕਿ ਗੁਰਦੁਆਰੇ ਸਾਡੇ ਜਿਹੜੇ ਸਿੱਖ ਧਰਮ ਲਈ ਸੀਗੇ ਇਹ ਸਿਲੈਕਸ਼ਨ ਸੀਗੀ ਨਾ ਚੌਧਰ ਨਾ ਸੀਗੀ ਹੁਣ ਤਾਂ ਨਹੀਂ ਹਾਂਜੀ ਜਦੋਂ ਇਹ ਕੀ ਥੋੜਾ ਜਿਹਾ ਕੀ ਹੈਗਾ ਦੱਸ ਸਕਦੇ ਕੀ ਹੈਗਾ ਗੁਰੂ ਘਰਾਂ ਬਾਰੇ ਅਸੀਂ ਗੱਲ ਕਰਦੇ ਗੁਰੂ ਘਰ ਚੌਧਰ ਦੀ ਗੱਲ ਕਰਦੇ ਬੜਾ ਦੁੱਖ ਹੁੰਦਾ ਜਦੋਂ ਇਲੈਕਸ਼ਨਾਂ ਹੁੰਦੀਆਂ ਇਲੈਕਸ਼ਨਾਂ ਦੇ ਵਿੱਚ ਫਿਰ ਲੜਾਈ ਹੁੰਦੀ ਹੈ ਫਿਰ ਕੋਰਟਾਂ ਦੇ ਵਿੱਚ ਕੇਸ ਜਾਂਦੇ ਨੇ ਉਹ ਬੜਾ ਦੁੱਖ ਹੁੰਦਾ ਤੇ ਕੀ ਥੋੜਾ ਜਿਹਾ ਦੱਸੋ ਫਿਰ ਇਹ ਸਿਲੈਕਸ਼ਨ ਸੀਗੀ ਵੀ ਜਿੱਦਾਂ ਬਹਿ ਕੇ ਬੰਦੇ ਚੁਣ ਲਓ ਕੋਈ ਵੋਟਾਂ ਨਹੀਂ ਪਾਉਣੀਆਂ ਉੱਦਾਂ ਚੁਣ ਲਓ ਸਰ ਸੰਮਤੀ ਦੇ ਨਾਲ ਤੇ ਜਾਂ ਚੰਗੇ ਜਿਹੜੇ ਕੋਈ ਬੰਦੇ ਧਰਮ ਨਾਲ ਸੰਬੰਧ ਰੱਖਦੇ ਪੜ੍ਹਿਓ ਲਿਖਿਓ ਆ ਜਾਂ ਬਾਣੀ ਹੁਣ ਤਾਂ ਅੱਜ ਕੱਲ੍ਹ ਜਿੰਨੇ ਪ੍ਰਬੰਧਕ ਹੈ ਮੈਨੂੰ ਮੈਦ ਨਹੀਂ ਕੋਈ ਰੁਮਾਲਾ ਚੱਕ ਕੇ ਵੀ ਦੇਖਦੇ ਹੁਣ ਬਾਣੀ ਦਾ ਅੱਛਾ ਜੀ ਤੇ ਹੁਣ ਤਾਂ ਫਿਰ ਦੂਜਾ ਕੰਮ ਹੋ ਗਿਆ ਸਿਆਸਤ ਵਾਲਾ ਹੋ ਗਿਆ ਵੋਟਾਂ ਦਾ ਗੁਰਦੁਆਰਿਆਂ ਦੀ ਪਰ ਚਾਹੀਦਾ ਨਹੀਂ ਇੱਥੇ ਸਿਲੈਕਸ਼ਨ ਚਾਹੀਦੀ ਹੈ ਇਲੈਕਸ਼ਨ ਨਹੀਂ ਚਾਹੀਦੀ ਜਿੱਦਾਂ ਹੁਣ ਪੰਜ ਪਿਆ ਅਸੀਂ ਚਲੋ ਵੈਸੇ ਤਾਂ ਚਲੋ ਆਪਾਂ ਨੂੰ ਪਤਾ ਕੰਪਨੀਆਂ ਦੇ ਵਿੱਚ ਕਰ ਲਓ ਘਰਾਂ ਦੇ ਵਿੱਚ ਕਰ ਲਓ ਸੰਸਥਾਵਾਂ ਦੇ ਵਿੱਚ ਹੁੰਦੀ ਚੌਧਰ ਤੇ ਗੁਰੂ ਘਰ 'ਚ ਕਿਹੜੀ ਚੌਧਰ ਹੈਗੀ ਹੈ ਇਹੋ ਜਿਹੀ ਜਿਹਦਾ ਕਰਕੇ ਲੜਾਈ ਹੁੰਦੀ ਹੈ ਬਹੁਤ ਚੌਧਰਾਂ ਜੀ ਖਾਣ ਪੀਣ ਨੂੰ ਬੜਾ ਆ ਤੇ ਬਾਕੀ ਹੀਰਾ ਫੇਰੀਆਂ ਫਿਰ ਮਰਜ਼ੀਆਂ ਆਪਣੀ ਮਰਜ਼ੀ ਦੇ ਹੁਣ ਤੁਸੀਂ ਦੇਖੋ ਫ੍ਰੀ ਮੋਡ ਗੁਰਦੁਆਰਾ ਕਿੰਨਾ ਨੁਕਸਾਨ ਕਰਿਆ ਉੱਪਰ ਇੱਕ ਜ਼ਮੀਨ ਜੀ ਲਈ ਪਹਾੜੀ 'ਤੇ ਨਾ ਉਹ ਕਿਸੇ ਕੰਮ ਆਉਣੀ ਨਾ ਵਾਸਤਾ ਉੱਦਾਂ ਪਈ ਆ ਉਹਨੂੰ ਇੱਕ ਵਾਰੀ ਢਾ ਕੇ ਕਰਾਉਣ ਗੌਰਮੈਂਟ ਕਹਿੰਦੀ ਮੁੜ ਕੇ ਕਰੋ ਉੱਦਾਂ ਦੀ ਫਿਰ ਉੱਦਾਂ ਦੀ ਕਰਨੀ ਪਈ ਜੀ ਕਾਫੀ ਗੁਰੂ ਘਰਾਂ 'ਚ ਪ੍ਰੋਬਲਮ ਹੈਗੀ ਹੈ ਜੀ ਹਾਂਜੀ ਉਸ ਵੇਲੇ ਜਿਹੜੀ ਪ੍ਰਬੰਧਕ ਕਮੇਟੀ ਜਿਹੜੇ ਉਹਦੇ ਪੰਜ ਖੇਤ ਸੀਗੇ ਨਾਲ ਲੱਗਦੇ ਸੜਕ ਤੋਂ ਜਾਂ ਮੁੜਦੇ ਨਾ ਗੁਰੂ ਘਰ ਫ੍ਰੀ ਮੌਂਡ ਨੂੰ ਜਿਹੜਾ ਉਰੇ ਸੜਕ ਦੇ ਨਾਲ ਘਰ ਬਣੇ ਉਹ 5 ਕਿੱਲੇ ਸੀ ਉਹ ਬਹੁਤ ਸਸਤੇ ਮਿਲਦੇ ਸੀ ਉਹ ਮੁੰਡਾ ਕਹਿੰਦਾ ਸੀ ਮੈਂ ਕਮਿਸ਼ਨ ਬਿਨਾਂ ਲਊਂਗਾ ਪਰ ਉਸ ਪਿੱਲੇ ਦੀ ਜਿਹੜੀ ਚੌਧਰ ਸੀ ਹੁਣ ਲੈਣ ਨਹੀਂ ਦਿੱਤੇ ਉਹ ਅੱਜ ਉੱਥੇ ਪਾਰਕ ਤੋਂ ਵੀ ਦੁਖੀ ਆ ਨਹੀਂ ਤਾਂ ਉਹ ਗੁਰਦੁਆਰਾ ਉਰੇ 100 ਰੋਡ ਦੇ ਨਾਲ ਆ ਕੇ ਲੱਗਣਾ ਸੀਗਾ ਅੱਛਾ ਜੀ ਅੱਛਾ ਠੀਕ ਹੈ ਠੀਕ ਤੇ ਬਾਕੀ ਹੁਣ ਚੌਧਰਾਂ ਦੀ ਚਲੋ ਆਪਣੇ ਉੱਥੇ ਦੇਖ ਲਓ ਵੀ ਇੰਡੀਆ 'ਚ ਚੌਧਰ ਜਿਹੜਾ ਹੁਣ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੈ ਉਹਦੀ ਕਿੱਡੀ ਵੱਡੀ ਮਤਲਬ MLA ਤੋਂ ਵੀ ਵੱਡਾ ਅਹੁਦਾ ਹੈ ਉਹ ਉਹਨੂੰ ਸਹੂਲਤਾਂ ਵੀ ਜਿਹੜੀਆਂ ਉਹ MLA ਤੋਂ ਜ਼ਿਆਦਾ ਆਪਣੇ ਪੰਜਾਬੀ ਸਮਾਜ ਦਾ ਚੌਧਰ ਬਸ ਹੁਣ ਚੁੱਪੇ ਪਲੀ ਆ ਜੀ ਬਿਲਕੁਲ ਉਹ ਇੱਕ ਤਾਂ ਕਹਿੰਦੇ ਆ ਕਿ ਵੀ ਇੱਕ ਬੰਦੇ ਲੜਦੇ ਬਹੁਤ ਸੀ ਉਹ ਕਹਿੰਦੇ ਵੀ ਇੱਕ ਬੰਦਾ ਪ੍ਰਧਾਨ ਨੀ ਬਹੁਤ ਮੰਗਦਾ ਉਹ ਕਹਿੰਦੇ ਚਲੋ ਏਦਾਂ ਕਰੋ ਫਿਰ ਕੁੱਤਿਆਂ ਦੀ ਐਸੋਸੀਏਸ਼ਨ ਬਣਾ ਦਿਓ ਤੇ ਉਹਨੂੰ ਬਣਾ ਦਿਓ ਪ੍ਰਧਾਨ ਸਿਵਿਆਂ ਦੀ ਪ੍ਰਧਾਨਗੀ ਕੋਈ ਕਾਸੇ ਦੀ ਹਾਂਜੀ ਹਾਂਜੀ ਬਸ ਚੁੱਪੇ ਭਲੀ ਆ ਭਰਾਵਾ ਤੂੰ ਇੱਥੇ ਸਾਡੇ ਉਹ ਟ੍ਰੇਲੇ ਦੀ ਚਾਬੀ ਤੋਂ ਲੜੀ ਜਾਂਦੇ 4-5 ਬੰਦੇ ਆ ਉਹ ਕਹਿੰਦਾ ਮੈਂ ਨੀ ਦੇਣੀ ਉਹ ਕਹਿੰਦਾ ਮੈਂ ਨੀ ਦੇਣੀ ਕਾਹਦੀ ਤੇ ਉਹ ਜਿਹੜਾ ਜਿੱਥੇ ਸਮਾਨ ਪਿਆ ਹੁੰਦਾ ਟਰਾਲੇ ਚ ਉਹ ਰੱਖਿਆ ਆਪਣਾ ਜਿਹੜਾ ਆਉਂਦਾ ਸਮਾਨ ਰਾਸਤਾ ਬਾਸਤਾ ਅੱਛਾ ਅੱਛਾ
चुप्पे भली है जी। प्रधान ते सान कहिंदे बड़े कढ़ने औखे खेत चो बड़े। अच्छा चलो जी चलो। बाकी बंदा बहादुर सिंह जी गल करके आए अपने बापू जी। मैं गुरसिख दरमेश दा मेरे सामे कौन अड़े, मैं हाँ कलगीधर दा पुत्र जीत सिंह दा भाई, मैं हाँ पंथ दा अदना सेवक, मैं हाँ संत सिपाही, नदी खून दी ताड़नी मुछल गल्लां करन बड़े, मैं गुरसिख दशमेश दा मेरे सामे कौन अड़े, मैं केसरी झंडे हेठां करनी है कुरबानी, जिन्हां दोहटां जो लोग माए याद कराउणी नानी, नीहां विच खड़े मगारन मैनू खड़े, मैं गुरसिख दशमेश दा मेरे सामे कौन अड़े, सच्चा आनंद वजीर खां पापी बहुत जुलम घुमाया, गुरदशमेश दे लाला ताई कंधा विच चणवाया, बदला लैणगे सिंह सूर में रण विच जदों बड़े, दिल विच दिलबर लखां जज वे लिशके हथ भवानी, मैं उस गुर दा बंदा हाँ नी जिस दा जग विच सानी, वेख के मेरियां कुंडियां मुछियां खुरने शेर बड़े, मैं गुरसिख दशमेश दा मेरे सामे कौन अड़े। ये सीगे जी बंदे जिहड़े जवानियां बारन वाले, ते अजकल तां चौधरां वालिआं नूं किते खून टीकी नूं ला के करना पै जावे तां ओह वी औखा हो जांदा। बिल्कुल जी, बहुत मेहरबानी जी, बहुत मेहरबानी। हैलो जी, सत श्री अकाल धीर साहब। हाँ जी, सरदार जगतार सिंह जी, सत श्री अकाल। चलो तो मैं थोड़ी जी चौधर की गल करदा, मतलब तुसी इंडिया की गल तो चलो उत्थे चौधर चलदी आ, इत्थे कम्मां दे उत्ते भी चौधर चलदी आ। हाँ जी हाँ जी, ऑफिसां दे दफ्तरां दे विच कम्मां दे उपर सारे चलदी, दफ्तरां दे विच फैक्टरियां च हर जगह चौधर चलदी आ, दूजे बंदे नूं कई वारी काम तो भी कढवा आंदे ने अपनी चौधर दी खातर। हाँ बिल्कुल, ਪ੍ਰਮੋਸ਼ਨ ਹੋ ਜਾਵੇ, ਤਰੱਕੀ ਹੋ ਜਾਵੇ ਤੇ ਇਹ ਬੰਦਾ ਥੱਲੇ ਰਹੇ ਜਾਂ ਉਹਨੂੰ ਕੰਮ ਤੋਂ ਕਢਵਾ ਦੇਣਗੇ ਕੋਈ ਕਿਸੇ ਨਾ ਕਿਸੇ ਤਰੀਕੇ। ਬਾਕੀ ਮੈਂ ਅੱਜ ਆਪਣੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦਾ ਅੱਜ ਸ਼ਹੀਦੀ ਦਿਨ ਆ ਜੀ, ਜਿਹੜੀ 9 June 1716 ਈਸਵੀ ਨੂੰ ਹੋਈ ਸੀ ਦਿੱਲੀ ਦੇ ਵਿੱਚ। ਪਹਿਲਾਂ ਤਾਂ ਦੇਖੋ ਇਹ ਮੈਂ ਜਲਦੀ ਜਲਦੀ ਗੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਇਹਨਾਂ ਦਾ ਜਨਮ 27 October 1670 ਨੂੰ ਰਜੌੜੀ ਜੰਮੂ ਦੇ ਨੇੜੇ ਇਹਨਾਂ ਦਾ ਜਨਮ ਹੋਇਆ ਸੀ। ਇਹ ਰਾਜਪੂਤ ਘਰਾਣੇ ਦੇ ਨਾਲ ਸੰਬੰਧ ਰੱਖਦੇ ਸੀ। ਇਹਨਾਂ ਦਾ ਨਾਂ ਲਕਸ਼ਮਣ ਦੇਵ ਰੱਖਿਆ ਗਿਆ, ਪਿਤਾ ਨਾਂ ਰਾਮਦੇਵ ਸੀ। ਇਹਨਾਂ ਨੂੰ ਇਹਨਾਂ ਦੇ ਪਿਤਾ ਨੂੰ ਸ਼ਿਕਾਰ ਦਾ ਸ਼ੌਂਕ ਸੀ ਤੇ ਇਹਨਾਂ ਨੂੰ ਵੀ ਸ਼ੌਂਕ ਪੈ ਗਿਆ। ਅੱਗੇ ਆਪਾਂ ਨੂੰ ਪਤਾ ਜਿਹੜਾ ਜੋ ਹਿਰਨੀ ਦਾ ਜੋ ਕਹਾਣੀ ਅੱਗੇ ਫਿਰ ਵੈਰਾਗੀ ਬਣ ਗਿਆ, ਪੰਜਾਬ ਦੇ ਥਰੂ ਹੁੰਦਾ ਹੋਇਆ ਥੱਲੇ ਦੱਖਣ ਵੱਲ ਚਲਿਆ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ, ਅਤੇ ਨਰਮਦਾ ਨਦੀ ਤੇ ਜਾ ਕੇ ਇਹਨੇ ਆਪਣਾ ਡੇਰਾ ਬਣਾ ਲਿਆ। ਮਾਧੋਦਾਸ ਤੇ ਬਣ ਗਿਆ ਸੀ, ਪਹਿਲਾਂ ਤਾਂ ਲਕਸ਼ਮਣ ਦੇਵ ਸੀ ਛੋਟੇ, ਫਿਰ ਜਦੋਂ ਵੈਰਾਗੀ ਬਣ ਮਾਧੋਦਾਸ ਕਹਿਣ ਲੱਗ ਪਏ, ਮਾਧੋਦਾਸ ਬਣ ਗਿਆ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਇਹਨਾਂ ਦਾ ਮੇਲ ਹੋਇਆ ਤਾਂ ਫਿਰ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਪਲੰਘ ਦੇ ਉੱਤੇ ਬਹਿ ਗਏ, ਤੇ ਇਹਦੇ ਜਾ ਕੇ ਚੇਲਿਆਂ ਨੇ ਦੱਸਿਆ ਵੀ ਤੇਰੇ ਪਲੰਘ ਤੇ ਆ ਕੇ ਕੋਈ ਬੰਦਾ ਬੈਠ ਗਿਆ, ਤਾਂ ਉਹ ਬੜਾ ਗੁੱਸੇ 'ਚ ਆਇਆ, ਬਹੁਤ ਆਪਣੀਆਂ ਰੀਧੀਆਂ ਸਿੱਧੀਆਂ ਚਲਾਈਆਂ ਪਰ ਗੁਰੂ ਸਾਹਿਬ ਅੱਗੇ ਨਹੀਂ ਚੱਲੀਆਂ। ਫਕੀਰ ਨੂੰ ਫਿਰ ਪੈਰੀ ਪੈ ਗਿਆ ਕਿ ਤੁਸੀਂ ਦੱਸੋ ਵੀ ਕੌਣ, ਉਹ ਕਹਿੰਦੇ ਵੀ ਤੂੰ ਆਪ ਬੁੱਝ ਕੌਣ ਆ, ਤਾਂ ਦੱਸਿਆ ਕਿਤੇ ਤੁਸੀਂ ਗੁਰੂ ਗੋਬਿੰਦ ਸਿੰਘ ਤਾਂ ਨੀ? ਕਹਿੰਦਾ ਹਾਂ ਮੈਂ ਗੁਰੂ ਗੋਬਿੰਦ ਸਿੰਘ ਹੀ ਹਾਂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਉਹਨਾਂ ਨਾਲ ਗੁਰਬਖਸ਼ ਸਿੰਘ ਰੱਖਿਆ ਸੀ। ਫਿਰ ਉਹ ਕਹਿੰਦਾ ਵੀ ਮੈਂ ਤੁਹਾਡਾ ਬੰਦਾ, ਤੇ ਕਹਿੰਦੇ ਚੰਗਾ ਫਿਰ ਤੂੰ ਬੰਦਿਆਂ ਵਾਲੀ ਕੰਮ ਕਰ ਜੇ ਤੂੰ ਬੰਦਾ, ਤੇ ਫਿਰ ਉਹਦਾ ਨਾਂ ਬੰਦਾ ਬਹਾਦਰ ਹੀ ਮਸ਼ਹੂਰ ਹੋਇਆ, ਬੰਦਾ ਸਿੰਘ ਬਹਾਦਰ। ਹਾਂਜੀ, ਉਹਨਾਂ ਨੇ ਫਿਰ ਸਾਰਾ ਕੁਛ ਸਿੱਖਿਆ ਦੇ ਕੇ ਸਭ ਕੁਛ ਸਿਖਾ ਕੇ ਵੀ ਕਿਸ ਤਰ੍ਹਾਂ ਤੂੰ ਬੱਚਿਆਂ ਦੀ ਸ਼ਹੀਦੀ ਦਾ ਬਦਲਾ ਲੈਣਾ, ਜ਼ੁਲਮ ਦਾ ਖਾਤਮਾ ਕਰਨਾ, ਤੇ ਜਿਹੜਾ ਜਗੀਰਦਾਰੀ ਸਿਸਟਮ ਆ ਇਹਨੂੰ ਖਾਤਮਾ ਕਰਨਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੁੱਢ ਬੰਨ ਦਿੱਤਾ ਸੀ ਜੀ ਜਗੀਰਦਾਰੀ ਸਿਸਟਮ ਦਾ ਵੀ, ਤੇ ਆਪਣੇ ਵੱਲੋਂ ਉਹਨਾਂ ਨੇ 5 ਤੀਰ ਤੇ 1 ਨਿਸ਼ਾਨ ਸਾਹਿਬ ਤੇ 5 ਪਿਆਰੇ ਦਿੱਤੇ ਤੇ ਪੰਜਾਬ ਵੱਲ ਤੋੜ ਦਿੱਤਾ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ 8 ਹਫ਼ਤੇ ਉਹਨੇ ਬਿਤਾਏ ਨੇ। ਅੱਛਾ ਜੀ। ਤੇ ਉਸ ਤੋਂ ਬਾਅਦ ਉਹ ਪੰਜਾਬ ਆਇਆ, ਪੰਜਾਬ ਚ ਆ ਕੇ ਪਹਿਲਾਂ ਉਹਨੇ ਇੱਧਰ ਨਥਾਣਾ ਜਿਹੜੇ ਥਾਣੇ ਸਰ ਸਮਾਣਾ ਤੇ ਸਮਾਣੇ ਦੇ
ਜਿਹੜੇ ਜਲਾਸ ਸੀ ਉਹਨਾਂ ਨੂੰ ਸ਼ਾਸ਼ਲ ਬੇਗ ਬਾਸ਼ਲ ਬੇਗ ਨੂੰ ਉਹਨੂੰ ਸੋਧਿਆ ਤੇ ਉਸ ਤੋਂ ਬਾਅਦ ਫਿਰ ਸਢੌਰਾ ਸਢੌਰੇ ਤੋਂ ਬਾਅਦ ਫਿਰ ਤੇ ਫਿਰ ਸਰਹੰਦ ਸਰਹੰਦ ਦੇ ਉੱਤੇ ਫਿਰ ਤੁਹਾਨੂੰ ਪਤਾ ਵੀ 1710 ਦੇ ਵਿੱਚ ਸਰਹੰਦ ਚਿੱਪੜ ਜਿਹੜੀ ਦੇ ਮੈਦਾਨ ਵਿੱਚ ਜੰਗ ਹੋਈ ਕਿਸ ਤਰ੍ਹਾਂ ਉਹਨਾਂ ਨੇ ਉਹ ਸਰਹੰਦ ਨੂੰ ਸੂਬੇਦਾਰ ਨੂੰ ਵਜ਼ੀਫਾ ਨੂੰ ਹਰਾਇਆ ਤੇ ਸਰਹੰਦ ਨੂੰ ਢਾਹਢੇਰੀ ਕੀਤਾ। ਉਸ ਤੋਂ ਬਾਅਦ ਜਦੋਂ ਮੈਂ ਛੇਤੀ ਗੱਲ ਕਰਨੀ ਚਾਹੁੰਦਾ 1715 ਆ ਗਿਆ ਉਧਰੋਂ ਬਹਾਦਰ ਸ਼ਾਹ ਸੀ ਜਿਹੜੀ ਜਿਹੜਾ ਉਹਦੀ ਮੌਤ ਹੋ ਗਈ ਤੇ ਫਿਰ ਫਰਨ ਦੀ ਫਰਕ ਸੀਅਰ ਬਾਦਸ਼ਾਹ ਬਣਿਆ। ਫਰਕ ਸੀਅਰ ਨੇ ਜਿਹੜਾ ਸਮੁੰਦ ਖਾਨ ਸੀ ਜਿਹਦਾ ਅੱਗੇ ਜਾ ਕੇ ਪੁੱਤਰ ਜਕਰੀਆ ਖਾਨ ਸਮੁੰਦ ਖਾਨ ਕੌਣ ਸੀ ਇਹ ਇੱਕ ਤੁਰਕੀ ਦਾ ਮੁਸਲਮਾਨ ਸੀ। ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਮੁਗਲ ਸੀ ਜਾਂ ਉਸ ਤੋਂ ਪਹਿਲਾਂ ਪਠਾਣਾ ਦੀ ਵੀ ਹਕੂਮਤ ਹੁੰਦੀ ਸੀ ਇਹਨਾਂ ਨੇ ਕਦੇ ਵੀ ਪੰਜਾਬੀ ਮੁਸਲਮਾਨਾਂ ਨੂੰ ਵੱਡੇ ਅਹੁਦੇ ਨਹੀਂ ਦਿੱਤੇ। ਅੱਛਾ ਜੀ। ਇਹਨਾਂ ਨੇ ਜਿੰਨੇ ਵੀ ਵੱਡੇ ਵੱਡੇ ਜਿਹੜੇ ਸੂਬੇਦਾਰ ਜਾਂ ਫੌਜਾਂ ਦੇ ਜਰਨੈਲ ਬਣਾਏ ਉਹ ਜਾਂ ਅਫਗਾਨੀ ਬਣਾਏ ਜਾਂ ਇਰਾਨੀ ਬਣਾਏ ਜਾਂ ਟਰਕੀ ਵਗੈਰਾ ਦੇ ਬਣਾਏ ਇਹਨਾਂ ਦੇਸ਼ਾਂ ਨੇ ਬਣਾਏ ਜਦਕਿ ਇਹਨਾਂ ਨੇ ਕਿਸੇ ਵੀ ਪੰਜਾਬੀ ਮੁਸਲਮਾਨ ਨੂੰ ਕਦੇ ਵੱਡਾ ਅਹੁਦਾ ਨਹੀਂ ਦਿੱਤਾ। ਇਸੇ ਕਰਕੇ ਜਿਹੜਾ ਦੁੱਲਾ ਭੱਟੀ ਸੀ ਉਹ ਪੰਜਾਬੀ ਸੀ ਉਹਨੇ ਅਕਬਰ ਦੇ ਖਿਲਾਫ਼ ਆਪਣੀ ਉਹਦਾ ਬਗਾਵਤ ਕੀਤੀ ਸੀ ਅਕਬਰ ਦੇ ਨਾਲ ਉਹ ਸਾਡਾ ਪੰਜਾਬੀ ਸੀ। ਜੇ ਇਹ ਪੰਜਾਬੀ ਮੁਸਲਮਾਨ ਬਹੁਤੇ ਲੋਕਾਂ ਨੂੰ ਨਹੀਂ ਪਤਾ ਉਹ ਆਪਣੇ ਜਦੋਂ 18ਵੀਂ ਸਦੀ ਦੇ ਵਿੱਚ ਨਵਾਬ ਕਪੂਰ ਸਿੰਘ ਤੇ ਦੂਜੇ ਲੜਾਈਆਂ ਹੋਈਆਂ ਉਹਨਾਂ ਦੇ ਵਿੱਚ ਸਿੱਖਾਂ ਦੇ ਨਾਲ ਰਲ ਕੇ ਇਹਨਾਂ ਦੇ ਮੁਗਲਾਂ ਦੇ ਖਿਲਾਫ਼ ਲੜਦੇ ਰਹੇ ਨੇ। ਜੀ ਜੀ ਹਾਂਜੀ। ਤੇ ਫਿਰ ਉਸ ਤੋਂ ਬਾਅਦ ਜਦੋਂ ਗੁਰਦਾਸ ਮੰਗਲ ਦੀ ਗੜੀ ਤੇ ਜਿਵੇਂ ਚਮਕੌਰ ਸਾਹਿਬ ਦੀ ਗੜੀ ਸੀ ਇਸੇ ਤਰ੍ਹਾਂ ਗੁਰਦਾਸ ਮੰਗਲ ਦੀ ਇਹ ਵੀ ਕੱਚੀ ਗੜੀ ਸੀ। ਇਹ ਭਾਈ ਦੁਨੀ ਚੰਦ ਦੀ ਇੱਕ ਵੱਡੀ ਹਵੇਲੀ ਸੀ। ਕਰਨਾ ਪੈਣਾ ਜਲਦੀ ਬ੍ਰੇਕ ਦਾ ਸਮਾਂ ਥੋੜਾ। ਹਾਂਜੀ। ਫਿਰ ਉਹ ਤੋਂ ਫਿਰ ਉਹ ਵਿਚਾਰਾ ਬਹੁਤ ਤਕਲੀਫਾਂ ਦੇ ਫਿਰ ਉਹ ਫੜ ਲਿਆ ਗਿਆ ਤੇ ਦਿੱਲੀ ਲਿਆਂਦਾ ਗਿਆ ਤੇ ਇਸ ਤੋਂ ਪਹਿਲਾਂ 700 ਸਿੱਖਾਂ ਨੂੰ ਸ਼ਹੀਦ ਕੀਤਾ। ਇੱਥੇ ਆਪਣੇ ਮਹਿਰੋਲੀ ਰੋਡ ਤੇ ਕੁਤਬ ਮੀਨਾਰ ਦੇ ਕੋਲ ਉੱਥੇ ਜਾ ਕੇ ਫਿਰ ਇਹਨਾਂ ਨੂੰ ਪਹਿਲਾਂ ਤਾਂ ਇਹਨਾਂ ਦੀਆਂ ਸਰੀਏ ਦੇ ਨਾਲ ਗਰਮ ਸਰੀਆ ਕਰਕੇ ਅੱਖਾਂ ਕੱਢੀਆਂ ਗਈਆਂ ਫਿਰ ਇਹਨਾਂ ਬੰਦ ਬੰਦ ਇਹਨਾਂ ਦਾ ਵੀ ਕੱਟਿਆ ਗਿਆ। ਇਹਨਾਂ ਦਾ ਜਿਹੜਾ ਬੱਚਾ ਸੀ ਅਜੇ ਸਿੰਘ 4 ਸਾਲ ਦਾ ਉਹਦਾ ਦਿਲ ਕੱਢ ਕੇ ਇਹਦੇ ਮੂੰਹ ਚ ਪਾਇਆ ਤੇ ਉਸ ਤੋਂ ਬਾਅਦ ਕਤਲ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੂੰ ਉਹਨਾਂ ਦੀ ਇਹ ਜਿਹੜਾ ਸੀਗਾ ਫਰਕ ਸੀਅਰ ਉਹ ਕਹਿੰਦਾ ਮੈਂ ਹੁਣ ਜਿਹੜੀ ਇਹਦੀ ਬੇਗਮ ਆ ਬਾਬਾ ਬੰਦਾ ਸਿੰਘ ਬਹਾਦਰ ਦੀ ਪਤਨੀ ਉਹਦੇ ਨਾਲ ਮੈਂ ਨਿਕਾਹ ਕਰੂੰ। ਉਹ ਬਹਾਦਰ ਸਿੰਘ ਜੀ ਨੇ ਬੜੀ ਤੇਜ਼ ਦੌੜ ਕੇ ਉਹਦਾ ਨਾਂ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਪਤਨੀ ਦਾ ਨਾਂ ਸੁਸ਼ੀਲ ਕੌਰ ਉਹਨੇ ਕੁਤਬ ਮੀਨਾਰ ਦੇ ਉੱਤੇ ਚੜ੍ਹ ਕੇ ਛਾਲ ਮਾਰ ਕੇ ਆਪਣੀ ਸ਼ਹਾਦਤ ਦੇ ਦਿੱਤੀ। ਸੋ ਅੱਜ ਦੇ ਦਿਨ ਨੂੰ ਮੈਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਜਿਹਨਾਂ ਨੇ ਫਿਰ ਪੰਜਾਬ ਦੇ ਵਿੱਚ ਆ ਕੇ ਜਿਹੜਾ ਇਹ ਜਗੀਰਦਾਰੀ ਸਿਸਟਮ ਮੁਜ਼ਾਹਰਿਆਂ ਨੂੰ ਜ਼ਮੀਨਾਂ ਦਿੱਤੀਆਂ ਤੇ ਇਹਨਾਂ ਨੇ ਉੱਥੇ ਇੱਥੇ ਸਿੱਕਾ ਚੜਾਇਆ ਸਿੱਖ ਰਾਜ ਪਹਿਲਾਂ ਪਹਿਨ ਕੀਤਾ ਚਾਹੇ ਉਹ ਥੋੜਾ ਚਿਰ ਹੀ ਰਿਹਾ ਤੇ ਉਹ ਸਿੱਖ ਰਾਜ ਦੇ ਉੱਤੇ ਜਿਹੜਾ ਸਿੱਕੇ ਦਾ ਨਾਂ ਲਿਖਿਆ ਸੀ ਤੇਗੋ ਤੇਗੋ ਫਤਿਹ ਨੁਸਰਤ ਬੇਦਰੰਗ ਯਾਫਤ ਅੱਜ ਨਾਨਕ ਗੁਰੂ ਗੋਬਿੰਦ ਸਿੰਘ ਉਹ ਚਾਲੂ ਕੀਤਾ ਸੀ। ਉਹ ਸਾਡਾ ਪਹਿਲਾ ਖਾਲਸਾ ਰਾਜ ਹੋਇਆ। ਜਿਹੜੇ ਬਾਅਦ ਦੇ ਵਿੱਚ ਅੱਜ ਕੋਈ ਗੱਲਾਂ ਕਰਦਾ ਰੂਸੀ ਇਨਕਲਾਬ ਆਇਆ ਚੀਨ ਦਾ ਇਨਕਲਾਬ ਆਇਆ ਜਾਂ ਫਰਾਂਸ ਦਾ ਸਭ ਤੋਂ ਪਹਿਲਾ ਜਿਹੜਾ ਮਹਾਨ ਇਨਕਲਾਬ ਲਿਆਂਦਾ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਲਿਆਂਦਾ ਸੀ ਜੀ। ਸਾਰੇ ਭਾਈਚਾਰੇ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਪ੍ਰੋਗਰਾਮ ਅਸਲ ਦੇ ਵਿੱਚ ਕਾਫੀ ਅੱਗੇ ਲੰਘ ਗਿਆ ਤੇ ਮੈਨੂੰ ਲੱਗਦਾ ਹੁਣ ਪ੍ਰੋਗਰਾਮ ਸਮਾਪਤੀ ਕਰਨਾ ਪੈਣਾ ਜੀ, ਕਿਉਂਕਿ 5 ਮਿੰਟ ਪਹਿਲਾਂ ਸ਼ੁਰੂ ਹੋਇਆ ਸੀ ਤੇ 5 ਮਿੰਟ ਪਹਿਲਾਂ ਮੈਨੂੰ ਸਮਾਪਤ ਕਰਨਾ ਪਏਗਾ। ਸੋ ਸੁੱਖਾ ਜੀ ਆਪਾਂ ਪ੍ਰੋਗਰਾਮ ਸਮਾਪਤ ਕਰਦੇ ਹਾਂ। ਉਮੀਦ ਕਰਦੇ ਜੀ ਅੱਜ ਦੀ ਜਾਣਕਾਰੀ ਜਾਂ ਅੱਜ ਦੀ ਗੱਲਬਾਤ ਸਾਰੀ ਜਿਹੜੀ ਆ ਉਹ ਵਧੀਆ ਲੱਗੀ ਹੋਏਗੀ। ਕੱਲ੍ਹ ਤੁਹਾਡੀ ਆ ਰਹੀ ਹੈ ਪਰ ਹੁਣ ਕਾਲ ਹੁਣ ਹੋਰ ਨਹੀਂ ਲੈ ਹੋਣੀ। ਪ੍ਰੋਗਰਾਮ ਮੈਂ ਸਮਾਪਤ ਕਰਨ ਜਾ ਰਿਹਾ। ਸੋ ਤੁਸੀਂ ਕੋਈ ਵੀ ਗੱਲਬਾਤ ਕਰਨੀ ਚਾਹੁੰਦੇ ਹੋ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com। ਫੇਸਬੁੱਕ ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ ਮੇਰਾ ਸੈੱਲ ਨੰਬਰ ਸਭ ਕੋਲ ਹੈਗਾ। ਕੋਈ ਵੀ ਈਵੈਂਟ ਹੈ, ਕੋਈ ਅੱਜ ਕੱਲ੍ਹ ਪ੍ਰੋਗਰਾਮ ਸ਼ੁਰੂ ਹੋ ਗਏ ਨੇ, ਗੁਰੂ ਘਰਾਂ ਦੇ ਵਿੱਚ ਪ੍ਰੋਗਰਾਮ ਸ਼ੁਰੂ ਹੋ ਗਏ ਨੇ, ਕੁਛ ਵੀ ਕਰਾਉਣਾ ਚਾਹੁੰਦੇ ਹੋ ਕਿਤੇ ਵੀ ਤਾਂ ਮੈਨੂੰ ਸੈੱਲ 'ਤੇ ਉੱਪਰ ਕਾਲ ਕਰ ਸਕਦੇ ਹੋ 209-450-3320। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ। ਜੀਵੇ ਪੰਜਾਬ, ਜੀਵੇ ਪੰਜਾਬੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ।